स्वागत है किसान वीरों भैनों भराओ विद्यार्थियों विज्ञानियों अज असी जो समय के अनुसार लोड़ा ने जो जरूरत ने उस हिसाब से विषय लेके हाजिर हाँ अज विशेष तौर पर गल करने को पिछली बार उस तो पिछली बार भी गल की असी भी नरमे कपाह संबंधी असी गल करा विशेष करके साढ़े को नरमे कपाह पट्टी के काफ़ी मशहूर विज्ञानी बहुत ज़्यादा मकबूल विज्ञानी ने डॉक्टर विजय कुमार उन्होंने गल करा उस तो अलावा असी दूजे पासे गल करनी है उस तो बाद पंजाब सेबां की काश्त उस संबंधी भी असी जानकारी तुहाडे नाल सांझी करनी चाहते हैं क्योंकि मार्केट के चंगी चीज़ भी उपलब्ध है माड़ी चीज़ भी उपलब्ध है सिफारिश भी है तो गैर सिफारिश भी है ये दोवां च चोण आपां करनी है भी कि चीज़ में आपां अपनाउणा कि चीज़ में आपां देखना कि चीज़ में आपां हंडाउणा फिर उस तो अलावा खुशी वाली गल पंजाब खेतीबाड़ी यूनिवर्सिटी वालों जो इस अकादमिक प्रोग्राम के नाल जो प्रोस्पेक्ट्स जो दाखलों के प्रोस्पेक्ट्स ने वो अवेलेबल ने वो किवें असीं लै सकते हैं कितों मिल सकते हैं कितों मिल रहे ने ऑनलाइन किसी किमें असं अपलाई कर सकते हैं किन्ना खर्चा वा वो संबंधी दीपक भाटिया जी ने गल करनी है शुरुआत करते हैं अज्ज के प्रोग्राम की डॉक्टर विजय कुमार जी को डॉक्टर साहब तुम साढ़े स्रोतों साढ़े दर्शकों मुखातिब हो रहे हो तुहाडा बहुत बहुत धन्यवाद साढ़े तुम स्टूडियो चाहे ये जानकारी देने लिए डॉक्टर साहब नाल साढ़े साथी भी हाँ वो वीडियो भी प्ले करी जाएंगे भी है तुहाडे फार्म की असी क्रॉप की इस वे जो स्टेटस है उसकी वीडियो भी बना के लेंदी है मैं दस्यो इस वे जो क्रॉप खड़ी है उस थान पर खास करके आप गुलाबी सूडी की तो रस रूसों कीड़िया की उन्होंने इस वे कोई आमद वेखी गई है जे कि माड़ी मोटी वेखी गई है वह दसो वो बारे टिप्पणी करो जी प्लीज़ डॉक्टर साहब जिमें कि गलबात कर रहे जी नरमे के गुलाबी सूडी की हाँ जी समय के उत्ते जो आप नरमा पट्टी जी देखिए तो दो तीन तरह की जी फसल की हालात देखे जा सकते हैं जी कुछ फसल जी के जी बिल्कुल अगेती बीजी गई थी जी के सरों के मुढ़ा के बाद ही आप बीजी सी अच्छा जी सो वह तकरीबन कई जगह के उत्ते तेरी 50 तो लैके तो 70 दिन तक पहुंच चुकी है जी किसी जगह के उत्ते उन्होंने फुल भी लग चुके हैं किस जगह के टिंडे भी लग चुके हैं ठीक है जी पर रकबा बहुत ना मात्र जिन्होंने कह दें भी बहुत कुछ एकड़ा के बच्चे है ठीक है जी उस तो बाद जी फसल हैगी है जी कुछ जी है 40 दिन तो लैके है 30 तो 40 दिन के विचकार फसल दिखाई दे रही है ठीक है जी तो कुछ रकबा जो है जो जे 20 तो 30 दिन के भी दिखाई दे रहा है डॉक्टर साहब तुम नाल हवाला भी लै सकते हो जी जिमें सू फसल दिखाई जा रही जिदा पिक्चर के उ दिखाई जा रही है जो ये तकरीबन 5-6 तरीक की जी मई की बिजाई हैगी तो इन्हू कह सकते 40 दिन के नेड़े करीब जी पहुंच चुकी है ठीक है जी तो जिथे भी कि जिमीदार प्रधानों जोड़ा है भी तुसी अपने खेतों का जो हम समा आ गया है भी आप खेतों का लगातार सर्वेक्षण करिए हूं तक तो नरमा के विचकार जी भी बहुत वधिया फसल जिनी भी जो बिजाई की आप बहुत वधिया उसकी हालत वधिया ने समय समय के उत्ते आप कुदरती रब भी साढ़े मेहरबान रहा है तो बारिश वगैरह पेगी पई है उस जगह के उत्ते नरमा जो पहलो बारिशा पई पिछले महीने तक करंडिया भी गया दोबारा भी सानू बिजाई करनी पई सी पर मुकदी गल है जो दूजे भी जिथे कितने 60-70 दिन की क्रॉप हो गई है फुल लगने शुरू हो गए ने या टिंडे लगने शुरू हो गए ने ठीक है जी उन्हां दा आपां लगातार ही हफ्ते च एक बार जरूर सर्वेखण करना सर्वेखण दे आधार दे उत्ते जी आपां करना किस तरह हैगा सर्वेखण वास्ते असीं फुल्लां नूं देखणा हैगा सो जिहड़े फुल लगे ने आपां रैंडमली आपां एक खेत नूं जिहदा चार हिस्से च मंड सकदे आ 25 फुल एक हिस्से जो 25 फुल दूजे हिस्से जो 25 तीजे जो 25 चौथे जो टोटल 100 फुल बन गए अंदाजे नाल तो अंदाजे नाल आपां गिणदे जाणा तुरे जाणा खेत च उहनां चों जे भंभीरी बणे फुल सानूं 100 पिछे 5 मिलदे ने तां आपां इमीडिएट जिहड़ा उहदे च स्प्रे कर देणी है अच्छा रोकथाम वास्ते ठीक है जी और जे सानूं कोई टावा टावा कोई अद्धा फुल मिलदा भंभीरी वाला फुल सानूं इमीडिएटली उहनूं तोड़ लैणा चाहीदा तां उहनूं नष्ट कर देणा चाहीदा तां कि उह लाग दा काम बण के अगे ना फैले ठीक है जी डॉक्टर साहब बड़ी वधिया गल क्योंकि मैं पहले भी जिक्र कर चुका बड़ा माण महसूस होंगे क्योंकि डॉक्टर विजय कुमार तेरा की जी चंगी टीम है वो टीम नरमा कपाह पट्टी के इस सीजन दौरान उन्होंने सर्वेक्षण आपके लैवल तक करते ही रहना टाइम टाइम तो जो भी सिफारिशा होंगे ये नाल दसते रहते हैं डॉक्टर अमरजीत होना टीम आप जी कही है नीम पहाड़ी इलाकों तो उधरले पास सर्वे करते रहते डॉक्टर साहब तुम जिक्र किया भी हाँ जी कोई टावा टावा आपको विखता भी है आप कंट्रोल कर लेना भी है पेस्टिसाइड यूज कोई कर लेना ज किवें भी है वो जरूर साढ़े साथियों टिप्स सांझिया करो जी क्योंकि बड़े सवाल आ रहे थे इस बारे पता करना जे कि अपना हमला वेखन मिलता है तो सो जिथे भी सू जिदा हमला जिदा मैं दसिया तुम भी सरों के जो अगेते फुल ने जिथे उ मुढ़ च बीजी आप जिथे हम फुल निकलने शुरू हो गए हैं जिथे भी कितने सू हमला दिखाई देता है तो इमीजिएटली आप फुलों नष्ट कर सकते हैं दूसरा जो है भी आप स्प्रे भी करनी क्योंकि अगे ना बदे जो है
ਸੋ ਉਹਦੇ ਵਾਸਤੇ ਸਪਰੇ ਵਾਸਤੇ ਇਸ ਸਮੇਂ ਦੇ ਉੱਤੇ ਆਪਣੇ ਦੋ ਤਿੰਨ ਦਵਾਈਆਂ ਨੇ ਕਿਉਂਕਿ ਇਸ ਸਮੇਂ ਦੇ ਉੱਤੇ ਹੋ ਸਕਦਾ ਮਾੜੀ ਮੋੜ ਕਿਸੇ ਜਗ੍ਹਾ ਦੇ ਉੱਤੇ ਭੂਰੀ ਜੂਨ ਦਾ ਵੀ ਹਮਲਾ ਹੋਵੇ ਸੋ ਉਹਦੇ ਵਾਸਤੇ ਇੱਕ ਦਵਾਈ ਜਿਹੜੀ ਹੈਗੀ ਸਾਡੀ ਜਿੱਦਾਂ ਐਮਾਮੈਕਟਨ ਬੈਂਜੋਇਡ ਨਾਂ ਦਾ ਆਉਂਦੀ ਜਿਹੜੀ ਦਵਾਈ ਮੈਂ ਦੁਬਾਰਾ ਰਿਪੀਟ ਕਰ ਰਿਹਾ ਐਮਾਮੈਕਟਨ ਐਮਾਮੈਕਟਨ ਬੈਂਜੋਇਡ ਨਾਂ ਦਾ ਸਾਲਟ ਆਉਂਦਾ ਇਹ 5% ਤੱਕ ਦਾ ਹੁੰਦਾ ਹੈਗਾ ਇਹ 100 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਸਪਰੇ ਕਰਨੀ ਹੈਗੀ ਆਪਾਂ ਦੂਸਰੀ ਦਵਾਈ ਜਿਹੜੀ ਆਉਂਦੀ ਹੈ ਉਹ ਪ੍ਰੋਫੈਨੋਫਾਸ ਦੇ ਨਾਂ ਦਾ ਸਾਲਟ ਆਉਂਦਾ ਉਹ 50% ਤੱਕ ਦਾ ਹੁੰਦਾ ਹੈਗਾ ਉਹ ਅਸੀਂ 1/2 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਸਪਰੇ ਕਰਕੇ ਆਪਾਂ ਇਸ ਸੁੰਡੀ ਤੋਂ ਨਿਜਾਤ ਪਾ ਸਕਦੇ ਹਾਂ ਜੀ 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 ਡਾਕਟਰ ਸਾਹਿਬ ਬਹੁਤ ਖੂਬ ਹੈ ਜੀ ਤੁਸੀਂ ਵਧੀਆ ਤਰੀਕੇ ਨਾਲ ਦੱਸਣ ਦੂਜਾ ਉਹਦੇ 'ਚ ਥੋੜ੍ਹਾ ਜਿਹਾ ਆਪਾਂ ਕਿਉਂਕਿ ਸੁਚੇਤ ਰਹਿਣ ਦੇ ਲਈ ਕਿਵੇਂ ਕੋਈ ਸਮੱਸਿਆ ਤਾਂ ਨਹੀਂ ਤੁਹਾਡੇ ਹਿਸਾਬ ਨਾਲ ਵੇਖਣ ਨੂੰ ਆ ਰਹੀ ਜੋ ਆਉਣ ਵਾਲੇ ਟਾਈਮ ਜੋ ਮੌਸਮ ਵੀ ਥੋੜ੍ਹਾ ਉਸ ਹਿਸਾਬ ਨਾਲ ਰਸ ਚੂਸਣ ਵਾਲੀ ਕੀੜੀਆਂ ਦਾ ਉਹਦਾ ਉਹਦੇ ਬਾਰੇ ਟਿੱਪਣੀ ਵੀ ਕਰਦੇ ਜੀ ਕਿਹੜੇ ਕਿਹੜੇ ਆਉਣ ਵਾਲੇ ਟਾਈਮ 'ਚ ਆਪਾਂ ਚੱਕਣੇ ਰਹਿਣਾ ਚਾਹੀਦਾ ਉਸ ਲਈ ਜਿਵੇਂ ਕਿ ਹੁਣ ਅਸੀਂ ਦੇਖਦੇ ਹਾਂ ਹਾਲੇ ਕਿਉਂਕਿ ਆਰਥਿਕ ਅਗਾਰ ਤੋਂ ਉਹ ਜ਼ਿਆਦਾ ETL ਤੋਂ ਉੱਤੇ ਪਾਪੂਲੇਸ਼ਨ ਨਹੀਂ ਹੈਗੀ ਜਿਹੜੀ ਜਿਹਨੂੰ ਹੈਗੀ ਆ ਜਿਹੜੀਆਂ ਕਿ ਬਾਰਿਸ਼ਾਂ ਪਈਆਂ ਨੇ ਇੱਕ ਕਿਸਮ ਦਾ ਸਾਨੂੰ ਲਾਹੇਵੰਦ ਰਹੀਆਂ ਹੈਗੀਆਂ ਨੇ ਇੱਕ ਤਾਂ ਉਹਦੇ ਨਾਲ ਵੀ ਚਿੱਟੀ ਮੱਖੀ ਦੇ ਵੀ ਕੰਟਰੋਲ ਰਿਹਾ ਹੈਗਾ ਠੀਕ ਹੈ ਜੀ ਜਿਹੜਾ ਨਰਮਾ ਪੱਟੀ ਦੇ ਵਿਚਕਾਰ ਜਿਹੜੀ ਸੀਗੀ ਉਹਦੀ ਕਰੋਪ ਦਾ ਜਿਹੜਾ ਗਰੋਥ ਜਾਂ ਵਾਧਾ ਹੋਣਾ ਸੀਗਾ ਉਹ ਵੀ ਇੱਕ ਵਧੀਆ ਜਿਹੜੀ ਫਸਲ ਨੇ ਇੱਕ ਚੰਗੀ ਹਾਈਟ ਜਿਹੜੀ ਕਰੋਪ ਨੇ ਲੈ ਲਈ ਹੈਗੀ ਆ ਔਰ ਦੂਸਰਾ ਜਿਹੜਾ ਹੈਗਾ ਵੀ ਇਹਦੇ 'ਚ ਜਿਹੜਾ ਮੌਸਮ ਥੋੜ੍ਹਾ ਜਿਹਾ ਠੰਡਾ ਰਹਿੰਦਾ ਹੈਗਾ ਜਾਂ ਦੂਜੇ ਨੂੰ ਤੇ ਉਹਦੇ ਦੌਰਾਨ ਜਿਹੜੀ ਵਾਇਰਸ ਜਿਹੜੀ ਸੀ ਲੀਵ ਕਰਨ ਵਾਇਰਸ ਆ ਉਹਦਾ ਵੀ ਜਿਹੜਾ ਅੰਦੇਸ਼ ਆ ਉਹ ਵੀ ਘੱਟ ਜਾਂਦਾ ਹੈਗਾ ਅੱਛਾ ਸੋ ਪੌਦਾ ਜਦੋਂ ਖੁਰਾਕੀ ਤੱਤ ਲੈ ਔਰ ਇਸ ਦੇ ਦੌਰਾਨ ਆਪ ਲੋਕਾਂ ਨੇ ਸੀਲ ਕੇ ਜਿੱਦਾਂ ਝੋਨੇ ਤੋਂ ਪਹਿਲਾਂ ਜਿੱਦਾਂ ਬਾਰਿਸ਼ ਪੈ ਗਈ ਖਾਦ ਵਗੈਰਾ ਲਾਤੀ ਹੈ ਆਪਣੀ ਗੋਡੀ ਗਾਡੀ ਕਰੋ ਜਿਹੜੀ ਖੇਤਾਂ ਦੇ ਵਿਚਕਾਰ ਹੈਗੀ ਆ ਔਰ ਉਹਦੇ ਨਾਲ ਜਿਹੜੀ ਜਿਹੜੀ ਲੋੜੀਂਦੀ ਖਾਦ ਜਿਹੜੀ ਸਿਫਾਰਿਸ਼ ਕੀਤੀ ਹੈਗੀ ਉਹਦੀ ਵਰਤੋਂ ਵੀ ਕਰੋ ਤੁਸੀਂ ਪਾਓ ਜ਼ਰੂਰ ਖੇਤਾਂ ਦੇ ਵਿਚਕਾਰ ਤੇ ਲਗਾਤਾਰ ਸਰਵੇਖਣ ਕਰਦੇ ਰਹੋ ਉਹਦੇ ਲੋੜ ਮੁਤਾਬਕ ਜਿਹੜੀ ਸਾਨੂੰ ਸਪਰੇਅ ਕਰਨੀ ਹੈਗੀ ਆ ਹੁਣ ਗੱਲ ਆਉਂਦੀ ਹੈ ਵੀ ਇਸ ਸਮੇਂ ਦੇ ਉੱਤੇ ਜਦੋਂ ਆਪਾਂ ਸਰਵੇਖਣ ਕਰ ਰਹੇ ਆ ਚਿੱਟਾ ਮੱਛਰ ਤਾਂ ਤਕਰੀਬਨ ਤੁਸੀਂ ਕਹਿ ਸਕਦੇ ਵੀ ਸਾਡੇ ਕੋਈ ਖਤਰੇ ਵਾਲੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਉਹਦੇ ਵਿਚਕਾਰ ਇਸੇ ਤਰ੍ਹਾਂ ਜੇ ਹਰਾ ਤੇਲਾ ਵੀ ਜਿਹੜਾ ਸਾਡੇ ਫਸਲਾਂ ਦੇ ਵਿਚਕਾਰ ਕੋਈ ਜ਼ਿਆਦਾ ਨਹੀਂ ਦਿਖਾਈ ਦੇ ਰਿਹਾ ਹੈਗਾ ਕਿਤੇ ਕਿਤੇ ਕੋਈ ਡਰਾਈ ਰਹਿ ਗਿਆ ਜਾਂ ਕਿਸੇ ਜਗ੍ਹਾ ਦੇ ਉੱਤੇ ਭੂਰੀ ਜੂ ਜਿਹੜੀ ਹੈਗੀ ਆ ਉਹਦਾ ਹਮਲਾ ਹੋ ਸਕਦਾ ਹੈਗਾ ਪਰ ਉਹ ਕੋਈ ਖਾਸ ਗੱਲ ਨਹੀਂ ਹੈਗੀ ਜੇ ਇਸ ਕਿਸ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈਗੀ ਪਰ ਇਹ ਜ਼ਰੂਰ ਹੈਗਾ ਜੋ ਦੂਜੇ ਆਪਾਂ ਚਕੰਨੇ ਰਹਿਣਾ ਆਪਾਂ ਲਗਾਤਾਰ ਆਪਣੇ ਖੇਤ ਦਾ ਸਰਵੇਖਣ ਕਰਦੇ ਰਹਿਣਾ ਕਿਉਂਕਿ ਖੇਤ ਤੋਂ ਖੇਤ ਵੇਰੀ ਕਰਦਾ ਰਹਿੰਦਾ ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਡਾਕਟਰ ਸਾਹਿਬ ਖੇਤਾਂ ਦੇ ਵਿੱਚ ਹਾਲਾਤ ਜਿਹੜੇ ਵੱਖ ਵੱਖ ਨੇ ਜਿਹੜੀ ਫਸਲ ਤਾਂ ਤੁਹਾਡੀ ਤਕਰੀਬਨ ਕੋਈ 50-60 ਦਿਨ ਦੀ 70 ਦਿਨ ਦੀ ਹੋ ਚੁੱਕੀ ਹੈ ਉਹਦੇ ਤੇ ਤਾਂ ਕੀੜੇ ਮਕੌੜੇ ਦਾ ਹਮਲਾ ਘੱਟ ਹੋਣਾ ਉੱਥੇ ਸਿਰਫ ਖਤਰਾ ਜਿਹੜਾ ਜ਼ਿਆਦਾਤਰ ਗੁਲਾਬੀ ਸੁੰਡੀ ਦਾ ਹੋ ਸਕਦਾ ਹੈਗਾ ਪਰ ਜਿੱਥੇ ਤੁਹਾਡੀ ਕਿਤੇ ਲੇਟ ਬਜਾਂਦ ਕੀਤੀ ਹੈ ਜੋ ਦੂਜੇ ਨੂੰ ਉੱਥੇ ਭੂਰੀ ਜੂ ਜਾਂ ਚਿੱਟੀ ਮੱਖੀ ਦਾ ਖਤਰਾ ਹੋ ਸਕਦਾ ਹੈਗਾ ਜੀ ਬਹੁਤ ਖੂਬ ਜੀ ਬਹੁਤ ਖੂਬ ਡਾਕਟਰ ਸਾਹਿਬ ਇੱਕ ਚਲੋ ਮੈਂ ਤੁਹਾਡੇ ਕੋਲ ਪ੍ਰਕਾਸ਼ਨਾਮਾ ਪੀਜ ਨੇ ਉਹਦਾ ਜ਼ਿਕਰ ਕਰਾਂਗਾ ਤੁਹਾਡੇ ਮੂੰਹੋਂ ਸੁਣਨਾ ਚਾਹਾਂਗਾ ਮਿੱਤਰ ਕੀੜਿਆਂ ਦਾ ਉਹ ਜ਼ਰੂਰ ਦੱਸ ਕੇ ਜਾਓ ਕਿੰਨਾ ਕੁ ਰੋਲ ਹੈ ਇੱਕ ਚੰਗੀ ਫਸਲ ਦੇ ਚੰਗੀ ਪੈਦਾਵਾਰ ਦੇ ਲਈ ਅਤੇ ਪਲੱਸ ਕੀਟਨਾਸ਼ਕਾਂ ਦੀ ਆਪਾਂ ਜੇ ਕਹੀਏ ਵੀ ਉਹਨਾਂ ਨੂੰ ਠੱਲ ਪਾਉਣ ਦੇ ਲਈ ਉਹ ਜ਼ਰੂਰ ਟਿੱਪਣੀ ਕਰੇ ਸੋ ਜਿੱਦਾਂ ਕਿ ਮਿੱਤਰ ਕੀੜਿਆਂ ਦੇ ਇੱਕ ਬਹੁਤ ਅਹਿਮ ਰੋਲ ਅਦਾ ਕਰਦੇ ਨੇ ਜਾਂ ਦੂਜੇ ਨੂੰ ਹੈਗਾ ਉਹਦੇ ਵਾਸਤੇ ਸਾਨੂੰ ਇਹੋ ਹੀ ਧਿਆਨ ਰੱਖ ਸਕਦੇ ਆਪਾਂ ਵੀ ਲੋੜ ਮੁਤਾਬਕ ਹੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਬਹੁਤ ਸਾਰੇ ਮਿੱਤਰ ਕੀੜੇ ਨੇ ਜਿੱਦਾਂ ਕਿ ਖਾਸ ਤੌਰ ਦੇ ਉੱਤੇ ਲਾਲ ਭੁੰਡੀ ਹੈ ਜਿਹਨੂੰ ਅਸੀਂ ਪਾਸ ਫੇਲ ਦੇ ਨਾਂ ਜਾਣਦੇ ਹੈਗੇ ਆ ਕਣਕ ਦੇ ਸਰੋਂ ਤੇ ਦਿਖਾਈ ਦਿੰਦੀ ਹੈ ਉਹਨਾਂ ਦੇ ਉੱਤੇ ਵੀ ਦਿਖਾਈ ਦਿੰਦੀ ਹੈਗੀ ਹੈ ਠੀਕ ਹੈ ਜੀ ਬਹੁਤ ਸਾਰੀਆਂ 4-5 ਤਰ੍ਹਾਂ ਦੀਆਂ ਮੱਕੜੀਆਂ ਵੀ ਜਿਹੜੀਆਂ ਦਿਖਾਈ ਦਿੰਦੀਆਂ ਨੇ ਮੱਕੜੀਆਂ ਵੀ ਸਾਡੀਆਂ ਮਿੱਤਰ ਕੀ ਹਾਲਾਂਕਿ ਕੀੜੇ ਨਹੀਂ ਹੈਗੇ ਬਟ ਇਹ ਮੱਕੜੀਆਂ ਵੀ ਸਾਡੀਆਂ ਜਿਹੜੀਆਂ ਨੇ ਇਹ ਮਿੱਤਰ ਕੀੜੇ ਨੇ ਸੋ ਇਹ ਵੀ ਜੇ ਸਾਨੂੰ ਖੇਤ 'ਚ ਦਿਖਾਈ ਦਿੰਦੇ ਨੇ ਤਾਂ ਇਹ ਵੀ ਇੱਕ ਚੰਗੀ ਗੱਲ ਹੈਗੀ ਹੈ ਇਸੇ ਤਰ੍ਹਾਂ ਇੱਕ ਸੋਨ ਪੰਖੀ ਦੇ ਨਾਂ ਦੇ ਮਾਲਵਾ ਬੈਲਟ 'ਚ ਜਾਣਦੇ ਜਿਹਨੂੰ ਕ੍ਰਾਈਸੋਪਾ ਅਸੀਂ ਕਹਿ ਦਿੰਦੇ ਗ੍ਰੀਨ ਲੇਸ ਵਿੰਗ ਕਹਿ ਦਿੰਦੇ ਆ ਠੀਕ ਹੈ ਜੀ ਇੱਕ ਦਿਖਾਈ ਦਿੰਦਾ ਹੈਗਾ ਖੇਤਾਂ ਦੇ ਵਿਚਕਾਰ ਸੋ ਉਹਦੀ ਵੀ ਜੇ ਜਨਸੰਖਿਆ ਜ਼ਿਆਦਾ ਹੈਗੀ ਤਾਂ ਉਹ ਵੀ ਜਿਹੜੇ ਰਸ ਚੂਸਣ ਵਾਲੇ ਕੀੜੇ ਨੇ ਉਹਨਾਂ ਨੂੰ ਵਧੀਆ ਢੰਗ ਨਾਲ ਰੋਕਥਾਮ ਕਰਦਾ ਹੈਗਾ ਸੋ ਸ਼ੁਰੂਆਤੀ ਅਵਸਥਾ ਦੇ 'ਚ ਆਪਾਂ ਜਿੱਦਾਂ ਤੱਕ ਅਜੇ ਤੱਕ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਦੀ ਲੋੜ ਨਹੀਂ ਪਈ ਹੈਗੀ ਹੈ ਖਾਸ ਤੌਰ ਤੇ ਰਸ ਚੂਸਣ ਵਾਲੇ ਕੀੜਿਆਂ ਵਾਸਤੇ ਪਰ ਮੈਂ ਇੱਥੇ ਦੁਬਾਰਾ ਫੇਰ ਰਿਪੀਟ ਕਰੂੰਗਾ ਜਦੋਂ ਦੂਜੇ ਨੂੰ ਜੇ ਸਾਨੂੰ ਗੁਲਾਬੀ ਸੁੰਡੀ ਕਿਤੇ ਦਿਖਾਈ ਦਿੰਦੀ ਹੈਗੀ ਹੈ ਜਦੋਂ ਦੂਜੇ ਨੂੰ ਤਾਂ ਇਮੀਡੀਏਟ ਸਾਡਾ ਫਰਜ਼ ਬਣਦਾ ਹੈਗਾ ਕਿ ਆਪਾਂ ਉਹਦੇ ਵਿਚਕਾਰ ਸਰਵੇਖਣ ਦੇ ਆਧਾਰ ਦੇ ਉੱਤੇ ਆਪਾਂ ਸਪਰੇਅ ਜ਼ਰੂਰ ਕਰੀਏ ਖੇਤ ਦੇ ਵਿੱਚ ਤੇ ਡਾਕਟਰ ਸਾਹਿਬ ਇੱਕ ਖਾਸ ਕਰਕੇ ਕਿਉਂਕਿ ਆਪਣੇ ਵਿਗਿਆਨੀ ਦਾ ਬੜਾ ਵੀ ਜ਼ੋਰ ਰਹਿੰਦਾ ਵੀ ਕੀੜੀਆਂ ਦੇ ਵਿੱਚ ਉਹ ਉਹਦੇ ਪ੍ਰਤੀਰੋਧਕਤਾ ਰੈਜ਼ਿਸਟੈਂਸ ਡਿਵੈਲਪ ਹੁੰਦੀ ਹੈ ਉਹਨੂੰ ਠੱਲ ਪਾਉਣ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਉਹ ਵੀ ਜ਼ਰੂਰ ਦੱਸ ਕੇ ਜਾਓ ਜਿੱਦਾਂ ਕਿ ਹੁਣ BT ਦੇ ਵਿਚਕਾਰ ਆਪਾਂ ਦੇਖਦੇ ਹੈਗੇ ਵੀ ਆਪਾਂ ਗੈਰ BT ਨਰਮਾ ਵੀ ਆਪਾਂ ਪਹਿਲਾਂ ਪੈਕਟ ਆਉਂਦਾ ਸੀ ਹੁਣ ਉਹ 5% ਤੱਕ ਵਿੱਚੇ ਮਿਕਸ ਕਰਕੇ ਆਉਂਦਾ ਹੈਗਾ ਸੋ ਇਸੇ ਕਰਕੇ ਹੈਗਾ ਵੀ ਕੀੜਿਆਂ ਦੇ ਪ੍ਰਤੀ ਸਹਿਣ ਸ਼ਕਤੀ ਨਾ ਪੈਦਾ ਹੋਵੇ ਤਾਂ ਉਹਨਾਂ ਦਾ ਜਿਹੜਾ ਰਿਫਿਊਜੀਆ ਜਿਹੜਾ ਹੈਗਾ ਜਿਹਨੂੰ ਗੈਰ BT ਕਹਿੰਦੇ ਆਪਾਂ ਦੂਜੇ ਨੂੰ ਹੈਗਾ ਉਹਦੀ ਜ਼ਰੂਰ ਬਿਆਨ ਕਰਨੀ ਚਾਹੀਦੀ ਹੈਗੀ ਖੇਤਾਂ ਦੇ ਵਿਚਕਾਰ ਜਾਂ ਦੂਜੇ ਨੂੰ ਹੈਗਾ ਥੋੜ੍ਹਾ ਬਹੁਤ ਰਕਬਾ ਜਿੱਦਾਂ ਕਿ ਅਸੀਂ ਦੇਖਦੇ ਹੈਗੇ ਜਿੱਥੇ ਸਾਨੂੰ ਲੱਗਦਾ ਹੈ ਚਿੱਟੀ ਮੱਖੀ ਦੇ ਹਮਲੇ ਦਾ ਅੰਦੇਸ਼ਾ ਜ਼ਿਆਦਾ ਹੈਗਾ ਜਿੱਦਾਂ ਖਾਸ ਤੌਰ 'ਤੇ ਬੋਰ ਸਾਈਡ ਦਾ ਏਰੀਆ ਹੈਗਾ ਤਾਂ ਚਲੋ ਸਮਾਂ ਲੰਘ ਗਿਆ
ਪ੍ਰਕਾਸ਼ ਨਾਮਾ ਚ ਜਿੱਦਾਂ ਕਿ ਆਪਣੀ ਸਾਡੀਆਂ ਸੋਨੀ ਦੀ ਫਸਲ ਦੀ ਕਿਤਾਬ ਹੈਗੀ ਹੈ ਜਿਸ ਤਰ੍ਹਾਂ ਕਿ ਤੁਸੀਂ ਦਿਖਾ ਰਹੇ ਜੇ ਇਹ ਸੋਨੀ ਦੀ ਕਿਤਾਬ ਦੇ ਵਿਚਕਾਰ ਜਿਹੜਾ ਨਰਮਾ ਕਪਾਹ ਦਾ ਚੈਪਟਰ ਹੈਗਾ ਇਹਦੇ ਦੌਰਾਨ ਸਾਰਾ ਕੁਛ ਜੋ ਵੀ ਕੀੜੇ ਮਕੌੜੇ ਬਿਮਾਰੀਆਂ ਨੇ ਕਾਸ਼ਤ ਸੰਬੰਧੀ ਸਾਰੀ ਉਹਦੇ ਚ ਜਾਣਕਾਰੀ ਦਿੱਤੀ ਹੈ ਤਾਂ ਸਾਹਿਤ ਲਿਟਰੇਚਰ ਸਾਡਾ ਯੂਨੀਵਰਸਿਟੀ ਵਿਖੇ ਮਿਲਦਾ ਹੈਗਾ ਜਾਂ ਦੂਜੇ ਹੈਗਾ ਵੱਖ ਵੱਖ ਮੇਲਿਆਂ ਦੇ ਉੱਤੇ ਵੀ ਅਸੀਂ ਇਹਨਾਂ ਨੂੰ ਜਿਹੜੀ ਪ੍ਰਕਾਸ਼ਨਾਵਾਂ ਲੈ ਕੇ ਜਾਂਦੇ ਉੱਥੇ ਕਿਸਾਨਾਂ ਵਾਸਤੇ ਹੈਗੇ ਆ ਉਹ ਜਿਹੜੇ ਤੁਹਾਡੇ ਲੋਕਲ ਜਿਹੜੇ ਉੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਜਾਂ ਫਾਰਮ ਸਲਾਹ ਸਾਹਿਬ ਕੇਂਦਰ ਨੇ ਉੱਥੇ ਵੀ ਜਿਹੜੀ ਸਾਡੇ ਜਿੱਥੇ ਬੀਜ ਦਿੰਦੇ ਹਾਂ ਆਪਾਂ ਉੱਥੇ ਵੀ ਇਹ ਕਿਤਾਬਾਂ ਮੁਹੱਈਆ ਨੇ ਅਵੇਲੇਬਲ ਨੇ ਜਾਂ ਦੂਜੇ ਨੂੰ ਉੱਥੋਂ ਵੀ ਅਸੀਂ ਲੈ ਸਕਦੇ ਹਾਂ ਯੂਨੀਵਰਸਿਟੀ ਤੁਸੀਂ ਆਉਂਦੇ ਜੇ ਤਾਂ ਉੱਥੇ ਲੈ ਸਕਦੇ ਆਪਾਂ ਸੋ ਇਹ ਜਿੱਥੇ ਵੀ ਸਾਨੂੰ ਲਿਟਰੇਚਰ ਮਿਲਦਾ ਸਾਹਿਤ ਸਾਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈਗਾ ਇਸ ਤੋਂ ਇਲਾਵਾ ਅਸੀਂ ਇੱਕ ਹੋਰ ਪ੍ਰਕਾਸ਼ਨਾਵਾਂ ਜਿੱਦਾਂ ਖਾਸ ਤੌਰ 'ਤੇ ਗੁਲਾਬੀ ਸੁੰਡੀ ਬਾਰੇ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਜੇ ਵੀ ਗੁਲਾਬੀ ਸੁੰਡੀ ਵਾਸਤੇ ਵੀ ਇੱਕ ਆਰਟੀਕਲ ਹੈ ਜਾਂ ਦੂਜੇ ਨੇ ਦਿੱਤਾ ਹੋਇਆ ਸੀ ਜਾਂ ਦੂਜੇ ਨੇ ਹੈਗਾ ਇਹ ਤੁਹਾਡੇ ਇੱਥੇ ਭਾਵ ਹੀ ਦੇਵਾਂਗੇ ਅਸੀਂ ਇਹਦੇ ਵਿੱਚ ਕਰਦੇ ਇਹਦੇ 'ਚ ਜੋ ਉਹਦਾ ਜੀਵਨ ਚੱਕਰ ਹੈਗਾ ਲਾਈਫ ਸਾਈਕਲ ਹੈਗਾ ਜਾਂ ਦੂਜੇ ਨੂੰ ਗੁਲਾਬੀ ਸੁੰਡੀ ਕਿੱਥੋਂ ਆਉਂਦੀ ਹੈ ਕਿੱਥੇ ਕਿੱਥੇ ਆਈ ਸੀਗੀ ਕਿਵੇਂ ਇਹਦਾ ਹਮਲਾ ਹੁੰਦਾ ਇਹਦਾ ਜੀਵਨ ਚੱਕਰ ਕਿਸ ਤਰ੍ਹਾਂ ਦਾ ਹੈਗਾ ਇਹਦੇ ਕਿੱਥੇ ਕਿੱਥੇ ਦਾ ਸੋਰਸ ਹੈਗਾ ਜਿੱਥੋਂ ਇਹ ਆ ਸਕਦਾ ਹੈਗਾ ਔਰ ਇਹਦੀ ਮੈਨੇਜਮੈਂਟ ਵਾਸਤੇ ਵੀ ਜਿਹੜਾ ਪੂਰਾ ਡਿਟੇਲ ਦੇ 'ਚ ਕਿਹੜੀ ਦਵਾਈਆਂ ਸਪਰੇ ਕਰਨੀਆਂ ਕਿਹੜੇ ਕਿਹੜੇ ਢੰਗ ਤਰੀਕੇ ਨੇ ਕਦੋਂ ਕਦੋਂ ਸਾਨੂੰ ਅਪਣਾਉਣੇ ਚਾਹੀਦੇ ਨੇ ਕਿਹੜੇ ਕਾਸ਼ਤਕਾਰੀ ਢੰਗ ਨੇ ਕਿਹੜੇ ਦੇ ਮਕੈਨੀਕਲ ਢੰਗ ਨੇ ਕਿਹੜੇ ਢੰਗਾਂ 'ਚ ਕਿਹੜੇ ਕਿਹੜੇ ਮੌਸਮ ਦੇ ਵਿੱਚ ਕਦੋਂ ਕਦੋਂ ਦੀ ਰੋਕਥਾਮ ਕਰਨੀ ਇਹਦੇ 'ਚ ਵਿਸਥਾਰ ਪੂਰਵਕ ਅੱਗੇ ਪਿੱਛੇ ਪੇਜ ਦੇ ਉੱਤੇ ਆਪਾਂ ਡਿਟੇਲ 'ਚ ਇਹਦੀ ਜਾਣਕਾਰੀ ਦਿੱਤੀ ਗਈ ਹੈ ਸੋ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਇਹਨੂੰ ਵੀ ਜ਼ਰੂਰ ਪੜ੍ਹਨ ਔਰ ਇਹ ਜਿਹੜਾ ਪੰਫਲੇਟ ਹੈ ਤੁਸੀਂ ਕਿਸੇ ਵੀ ਮਹਿਕਮੇ ਦੇ ਵਿਚਕਾਰ ਮਹਿਕਮਾ ਖੇਤੀਬਾੜੀ ਤੁਹਾਡੇ ਨੇੜੇ ਪੈਂਦਾ ਹੈਗਾ ਜੋ ਜਿਹਨੂੰ ਉੱਥੇ ਬਲਾਕਾਂ ਦੇ ਵਿਚਕਾਰ ਲਿਟਰੇਚਰ ਛਪਾ ਕੇ ਉਹ ਅਸੀਂ ਭੇਜਿਆ ਹੈਗਾ ਇਸ ਤੋਂ ਇਲਾਵਾ ਤੁਹਾਡੇ ਪਿੰਡਾਂ ਦੇ ਵਿੱਚ ਤੁਸੀਂ ਦੇਖਦੇ ਹੋਗੇ ਜਾਂ ਦੂਜੇ ਨੇ ਕਿ ਸਟੂਡੈਂਟ ਸਾਡੇ ਬੱਚੇ ਵੀ ਜਿਹੜੇ BSc ਵਾਲੇ ਨੇ ਉਹ ਵੀ ਹਰ ਸ਼ਨੀਵਾਰ ਤੇ ਇਤਵਾਰ ਨੂੰ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਾ ਰਹੇ ਹੈਗੇ ਨੇ ਸੋ ਉੱਥੇ ਵੀ ਅਸੀਂ ਜਿਹੜਾ ਡਾਇਰੈਕਟੋਰੇਟ ਐਕਸਟੈਂਸ਼ਨ ਤੋਂ ਜਿਹੜਾ ਇਹਦਾ ਲਿਟਰੇਚਰ ਜਿਹੜਾ ਹੈਗਾ ਜਿਹੜਾ ਇਹ ਦਿਖਾ ਰਿਹਾ ਮੈਂ ਤੁਹਾਨੂੰ ਕਿ ਉੱਥੇ ਵੰਡਿਆ ਜਾ ਰਿਹਾ ਹੈਗਾ ਜਾਂ ਦੂਜੇ ਜਗ੍ਹਾ ਪਰ ਤੁਹਾਨੂੰ ਫਿਰ ਵੀ ਜੇ ਕਿਸੇ ਨੂੰ ਨਹੀਂ ਮਿਲਿਆ ਜਾਂ ਦੂਜੇ ਨੂੰ ਤੁਸੀਂ ਨੇੜੇ ਦੇ ਇਲਾਕੇ ਦੇ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਫਾਰਮ ਸਲਾਹ ਕੇ ਕੇਂਦਰ ਹੈਗੇ ਨੇ ਜਾਂ ਮਹਿਕਮਾ ਖੇਤੀਬਾੜੀ ਹੈਗਾ ਜਾਂ ਦੂਜੇ ਨੂੰ ਹੈਗਾ ਉਹਨਾਂ ਸਾਰਿਆਂ ਨਾਲ ਤੁਸੀਂ ਰਾਬਤਾ ਕਰਕੇ ਲਿਟਰੇਚਰ ਵੀ ਲੈ ਸਕਦੇ ਹੈਗੇ ਜੇ ਤੁਸੀਂ ਔਰ ਇਹਦੇ 'ਚ ਸਾਰੀ ਜਾਣਕਾਰੀ ਦਿੱਤੀ ਹੈ ਇਸ ਜਾਣਕਾਰੀ ਮੁਤਾਬਕ ਜੇ ਤੁਸੀਂ ਆਪਾਂ ਉਹਦੀ ਕੀੜੇ ਮਕੌੜੇ ਦੀ ਰੋਕਥਾਮ ਕਰਦੇ ਹੈਗੇ ਜਾਂ ਦੂਜੇ ਨੂੰ ਖਾਸ ਤੌਰ 'ਤੇ ਗੁਲਾਬੀ ਸੁੰਡੀ ਦਾ ਇੱਕ ਮੈਂ ਜ਼ਰੂਰ ਇੱਥੇ ਤੁਹਾਡੇ ਮਾਧਿਅਮ ਲਈ ਦਰਸ਼ਕ ਸੁਨੇਹਾ ਦੇਣਾ ਚਾਹੁੰਦਾ ਹਾਂ ਬਿਲਕੁਲ ਗੁਲਾਬੀ ਸੁੰਡੀ ਦੇ ਰਾਹੀਂ ਸਾਨੂੰ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ ਬਿਲਕੁਲ ਜੀ ਬਿਲਕੁਲ ਠੀਕ ਹੈ ਜਿਸ ਤਰ੍ਹਾਂ ਬਾਕੀ ਕੀੜੇ ਆਉਂਦੇ ਨੇ ਤੇ ਝੋਨੇ ਵਗੈਰਾ ਦੇ ਗੋਭ ਦੀ ਸੁੰਡੀ ਪੱਤਾ ਲਪੇੜ ਸੁੰਡੀ ਆਉਂਦੀ ਬੂਟਿਆਂ ਦੇ ਟਿੱਡੇ ਨੇ ਇਹ ਵੀ ਸਾਨੂੰ ਮੰਨਣੇ ਦੇ ਕਿਉਂਕਿ ਰੈਜ਼ਿਸਟੈਂਸ ਦੀ ਬ੍ਰੇਕ ਹੋ ਚੁੱਕੀ ਹੈ ਸੋ ਇਹ ਕੀੜਾ ਵੀ ਜੇ ਆ ਜਾਂਦਾ ਹੈਗਾ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ ਜਿਸ ਤਰ੍ਹਾਂ ਬਾਕੀ ਚਿੱਟਾ ਮੱਛਰ ਜਾਂ ਪੂਰੀ ਜੂੰ ਜਾਂ ਹੋਰ ਕੀੜੇ ਆਉਂਦੇ ਨੇ ਸੋ ਗੁਲਾਬੀ ਸੁੰਡੀ ਵੀ ਆਉਂਦੀ ਹੈ ਹਾਲਾਂਕਿ ਸਾਡੀ ਬੀਟੀ ਕਾਟਨ ਜਿਹੜੀ ਹੈਗੀ ਉਹ ਅਮਰੀਕਨ ਸੁੰਡੀ ਜਾਂ ਚਿੱਤਕਬਰੀ ਸੁੰਡੀ ਤੋਂ ਸਾਨੂੰ ਨਜਾਤ ਦੇ ਰਹੀ ਹੈਗੀ ਪਰ ਗੁਲਾਬੀ ਸੁੰਡੀ ਦੇ ਪ੍ਰਤੀ ਸਹਿਣ ਸ਼ਕਤੀ ਪੈਦਾ ਹੋ ਗਈ ਹੈ ਠੀਕ ਹੈ ਜੀ ਇੱਥੇ ਬਜਾਏ ਕਿ ਪੈਨਕੀ ਆਉਣ ਦੀ ਬਜਾਏ ਆਪਾਂ ਲਗਾਤਾਰ ਖੇਤਾਂ ਦਾ ਸਰਵੇਖਣ ਕਰੀਏ ਤੇ ਸਰਵੇਖਣ ਦੇ ਆਧਾਰ ਦੇ ਉੱਤੇ ਜੇ ਆਉਂਦੀ ਹੈ ਸਾਨੂੰ ਲੱਗਦੀ ਹੈ ਤੇ ਆਪਾਂ ਸਪਰੇਅ ਕਰੀਏ ਤਾਂ ਕਿ ਸਾਡੇ ਟਿੰਡੇ ਕਾਣੇ ਨਾ ਹੋਣ ਬਿਲਕੁਲ ਠੀਕ ਹੈ ਜੀ ਬਿਲਕੁਲ ਠੀਕ ਹੈ ਡਾਕਟਰ ਸਾਹਿਬ ਤਾਂ ਤੁਸੀਂ ਜਿਹੜੀ ਇਹ ਚੀਜ਼ ਸਾਂਝੀ ਕੀਤੀ ਸਾਡੇ ਵਿਦਿਆਰਥੀ ਤੱਕ ਵੀ ਇਹ ਵੀ ਇਹ ਸੂਚਨਾ ਜੋ ਲੋਕਾਂ ਤੱਕ ਪਹੁੰਚਾਉਣ ਦੇ ਲਈ ਹਰ ਜਨ ਤੱਕ ਪਹੁੰਚਾਉਣ ਦੇ ਲਈ ਯਤਨਸ਼ੀਲ ਵਿਗਿਆਨੀ ਤਾਂ ਹੈਗੇ ਹੀ ਨੇ ਬੜੀ ਚੰਗੀ ਗੱਲ ਹੈ ਇਹ ਜਿਹੜਾ ਪੰਫਲੈਟ ਅਸੀਂ ਬਾਅਦ 'ਚ ਪੋਸਟ ਵੀ ਕਰ ਦਿੰਦਾ ਵਾਂ ਆਪਣੇ ਯੂਟਿਊਬ ਚੈਨਲ 'ਤੇ ਫੇਸਬੁੱਕ ਪੇਜ 'ਤੇ ਵੀ ਅਸੀਂ ਕਰ ਦਾਂਗੇ ਮੈਂ ਕੋਈ ਸਾਥੀਆਂ ਨੂੰ ਨਾਲ ਜ਼ਰੂਰ ਵੀ ਇੱਕ ਵਾਰੀ ਜੀ ਐਂ ਕਹਿਣਾ ਚਾਹੁੰਦਾ ਡਾਕਟਰ ਸਾਹਿਬ ਬਾਅਦ 'ਚ ਤੁਹਾਡੇ ਕੋਲ ਜਾਂਦੇ ਹੋਏ ਟਿੱਪਣੀ ਜ਼ਰੂਰ ਕਰਵਾਉਣੀ ਹੈ ਜੀ ਗੁਰਚਰਨ ਸਿੰਘ ਜੀ ਸਾਡੇ ਵੱਲੋਂ ਫਤਿਹ ਕਬੂਲ ਕਰਿਓ ਗੁਰਦੀਪ ਸਿੰਘ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਜਗਵੰਤ ਕੰਵਰ ਜੀ ਇਹ ਸਾਡੇ ਸਤਿਕਾਰਯੋਗ ਮੇਖਾ ਵਿਗਿਆਨੀ ਨੇ ਸਰ ਨਮਸਕਾਰ ਜੀ ਅਤੇ ਹੋਰ ਜਿਹੜੇ ਸਾਡੇ ਸਾਥੀ ਜੁੜੇ ਨੇ ਕਿਉਂਕਿ ਨਰਮਾ ਕਪਾਹ ਪੱਟੀ ਦੇ ਖਾਸ ਕਰ ਬਲਜੀਤ ਖੋਸਾ ਜੀ ਦੇ ਬੜੇ ਵਧੀਆ ਸਵਾਲ ਹੁੰਦੇ ਨੇ ਬਲਜੀਤ ਖੋਸਾ ਮਤਲਬ ਇੱਕ ਧਿਰ ਨੂੰ ਉਹ ਨੁਮਾਇੰਦਗੀ ਕਰਦੇ ਨੇ ਜਿਹੜੇ ਉਸ ਪਾਸੇ ਵੀ ਹਾਂ ਫਾਰਮਰ ਨੇ ਅਤੇ ਜੋ ਵੀ ਸਵਾਲ ਹੋਣਗੇ ਬਾਅਦ 'ਚ ਵੀ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਇੱਦਾਂ ਯੂਟਿਊਬ 'ਤੇ ਵੀ ਸਾਡੇ ਸਾਥੀ ਜੁੜੇ ਨੇ ਕਾਫੀ ਵੱਡੀ ਗਿਣਤੀ 'ਚ ਉਹਨਾਂ ਨਾਲ ਵੀ ਗੱਲ ਕਰਾਂਗੇ ਆ ਪੰਫਲੇਟ 'ਚ ਪਾ ਦਾਂਗੇ ਡਾਕਟਰ ਸਾਹਿਬ ਤੁਸੀਂ ਜਾਂਦੇ ਜਾਂਦੇ ਸਾਡੇ ਸਾਥੀਆਂ ਨੂੰ ਕੀ ਇੱਕ ਸਲਾਹ ਦੇਣੀ ਚਾਹੋਗੇ ਕੀ ਹਦਾਇਤਾਂ ਦੇਣੀ ਚਾਹੋਗੇ ਸੋ ਮੇਰਾ ਤਾਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਬਹੁਤ ਜ਼ਰੂਰੀ ਸੁਨੇਹਾ ਹੈਗਾ ਕਿਸੇ ਵੀ ਚੀਜ਼ ਦੇ ਉੱਤੇ ਕੋਈ ਵੀ ਆਪਾਂ ਕੋਈ ਮੈਸੇਜ ਜਾਂ ਅਖਬਾਰ 'ਚ ਸੁਣਦੇ ਹਾਂ ਜਾਂ ਦੇਖਦੇ ਹੈਗੇ ਜਾਂ ਦੂਜੇ ਨੂੰ ਇੱਕਦਮ ਪੈਨਕੀ 'ਚ ਆਉਣ ਦੀ ਕੋਈ ਲੋੜ ਨਹੀਂ ਹੈਗੀ ਜਾਂ ਦੂਜੇ ਨੇ ਕੀ ਹੈ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਨਹੀਂ ਹੋ ਸਕਦੀ ਵੀ ਜਿਹਦਾ ਹੱਲ ਨਹੀਂ ਕੀਤਾ ਜਾ ਸਕਦਾ ਸੋ ਆਪਾਂ ਜ਼ਰੂਰ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰੀਏ ਦੇਖੀਏ ਜੇ ਉਹਦੇ ਮੁਤਾਬਕ ਸਾਨੂੰ ਕਿਸ ਤਰ੍ਹਾਂ ਦੀ ਕੋਈ ਪੀੜਾ ਬਿਮਾਰੀ ਲੱਗੀ ਹੈ ਜਾਂ ਦੂਜੇ ਨੇ ਗਈ ਹੈ ਉਹਦਾ ਆਪਾਂ ਜ਼ਰੂਰ ਆਪਣੇ ਨੇੜੇ ਦੇ ਲੱਗਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਮਹਿਕਮਾ ਖੇਤੀਬਾੜੀ ਹੈ ਯੂਨੀਵਰਸਿਟੀ ਹੈਗੀ ਹੈ ਜਾਂ ਦੂਜੇ ਨੂੰ ਇਹਨਾਂ ਨਾਲ ਰਾਬਤਾ ਕਾਇਮ ਕਰੀਏ ਉਹਦੇ ਮੁਤਾਬਕ ਜੋ ਸਿਫਾਰਿਸ਼ ਕੀਤੀ ਹੈਗੀ ਦਵਾਈ ਜਿਹੜੀ ਉਹਨੂੰ ਸਮੇਂ ਰਹਿੰਦੇ ਆਪਾਂ ਸਪਰੇਅ ਕਰ ਦਈਏ ਜਾਂ ਦੂਜੇ ਨੂੰ ਕਿਉਂਕਿ ਜੇ ਸਮੇਂ ਰਹਿੰਦੇ ਆਪਾਂ ਸਪਰੇਅ ਨਹੀਂ ਕਰ
ਮੇ ਵੀ ਉਹ ਪ੍ਰੋਗਰਾਮ ਤੋਂ ਬਾਅਦ ਵੀ ਸੰਪਰਕ ਕਰਨਾ ਚਾਹੁੰਦਾ ਜੀ, ਤੁਹਾਨੂੰ ਕੋਈ ਫੋਟੋ ਭੇਜਣੀ ਚਾਹੁੰਦੇ ਨੇ, ਕੋਈ ਵਿਭਾਗ ਦਾ ਲੈਂਡਲਾਈਨ ਨੰਬਰ, ਆਪਣਾ ਨਿੱਜੀ ਨੰਬਰ ਕੋਈ ਤੁਸੀਂ ਸਾਂਝਾ ਕਰਦੇ ਹੋ ਤਾਂ ਜੋ ਮੈਂ ਤੁਹਾਨੂੰ ਆਪਣਾ ਆਪਣਾ ਨੰਬਰ ਹੀ ਦੇ ਦੇਣਾ ਹੈਗਾ ਤਾਂ ਕਿ ਤੁਸੀਂ ਮੇਰੇ ਨਾਲ ਸਿੱਧੇ ਰਾਬਤਾ ਕਰ ਸਕਦੇ ਜੇ ਕਹਿੰਦੇ ਜਾਂ ਦੂਜੇ ਨੂੰ, ਉਸ ਮੇਰਾ ਨੰਬਰ ਹੈਗਾ ਜੀ 97794 51214 ਹਾਂ ਮੇਰਾ ਹੈਗਾ ਜੀ ਡਾਕਟਰ ਵਿਜੀ ਕੁਮਾਰ, ਆਪਣਾ ਨੰਬਰ ਫਿਰ ਦੁਬਾਰਾ ਰਿਪੀਟ ਕਰ ਰਿਹਾ 97794 51214 9779451214 ਡਾਕਟਰ ਸਾਹਿਬ ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਦੇ ਨਾਲ ਸਾਂਝੀ ਕੀਤੀ, ਕਿਉਂਕਿ ਇਹ ਲੋੜ ਸੀ ਇਹਦੀ, ਤੁਸੀਂ ਆਪਣਾ ਨਿੱਜੀ ਨੰਬਰ ਵੀ ਸਾਂਝਾ ਕੀਤਾ, ਜੇ ਕਿਸੇ ਤਰ੍ਹਾਂ ਦਾ ਕੋਈ ਖਦਸ਼ਾ ਕੋਈ ਸਵਾਲ ਹੋਇਆ ਤਾਂ ਤੁਸੀਂ ਡਾਕਟਰ ਵਿਜੇ ਦੇ ਨਾਲ ਕੋਈ ਤਸਵੀਰਾਂ ਰਾਹੀਂ ਵੀ ਭੇਜ ਕੇ ਜਾਂ ਕੁਐਸਚਨ ਕਰ ਸਕਦੇ ਹੋ ਤੁਸੀਂ। ਡਾਕਟਰ ਸਾਹਿਬ ਤੁਸੀਂ ਸਾਡੇ ਸਟੂਡੀਓ ਵਿੱਚ ਆਏ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਸੀ ਮਤਲਬ ਜਾਣ ਤੋਂ ਪਹਿਲਾਂ? ਤੁਸੀਂ ਅੱਜ ਵੀ ਸਾਡੇ ਸਟੂਡੀਓ ਚ, ਤੁਹਾਡਾ ਬਹੁਤ ਧੰਨਵਾਦ। ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ ਭਰਾਵੋ, ਵਿਗਿਆਨੀਓ ਅਤੇ ਵਿਦਿਆਰਥੀਓ, ਬੜੀ ਵਧੀਆ ਜਾਣਕਾਰੀ ਦੇ ਕੇ ਡਾਕਟਰ ਵਿਜੇ ਕੁਮਾਰ ਖਾਸ ਕਰਕੇ ਨਰਮਾ ਕੱਪਾ ਪੱਟੀ ਦੇ ਜਿਹੜੇ ਸਾਡੇ ਕਿਸਾਨ ਵੀਰ, ਸਾਡੇ ਜਿਹੜੇ ਪਾਠਕ ਨੇ ਉਹਨਾਂ ਦੇ ਲਈ। ਹੁਣ ਉਸ ਤੋਂ ਬਾਅਦ ਅਸੀਂ ਜੋ ਜ਼ਿਕਰ ਕੀਤਾ ਸੀ ਤੁਹਾਡੇ ਨਾਲ, ਜਿਹੜੇ ਵਿਦਿਆਰਥੀਆਂ ਦੇ ਲਈ ਖਾਸ ਕਰਕੇ ਜਿਵੇਂ ਅਸੀਂ ਦੇ ਪ੍ਰੋਸਪੈਕਟਸ ਆਊਟ ਹੋ ਚੁੱਕੇ ਆ, ਉਹਦੀ ਕੀ ਰੇਟ ਹੈ, ਕੀ ਫੀਸ ਹੈ, ਉਹ ਵਿਸ਼ੇਸ਼ ਕਰਕੇ ਅਸੀਂ ਬੇਨਤੀ ਕੀਤੀ ਸੀ ਮਿਸਟਰ ਦੀਪਕ ਭਾਟੀਆ ਜੀ ਨੂੰ, ਕਿਉਂਕਿ ਸਾਡੀ ਜੋ ਵੀ ਪ੍ਰਕਾਸ਼ਨਾਵਾਂ ਹੈ, ਪ੍ਰਕਾਸ਼ਨਾਵਾਂ ਦੇ ਲਈ ਇਹਨਾਂ ਦੇ ਨਾਲ ਹੀ ਤੁਸੀਂ ਮੁਖਾਤਬ ਹੁੰਦੇ, ਨਾਲ ਹੀ ਸ਼ਿਕਾਇਤਾਂ ਬਦੂ ਨਿਪਟਾਰਾ ਹੁੰਦਾ ਵਾ। ਡਾਕਟਰ ਦੀਪਕ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਲ 2023-24 ਦਾ ਅਕਾਦਮਿਕ ਪ੍ਰੋਗਰਾਮ ਦੇ ਅਧੀਨ ਇਹ ਪ੍ਰੋਸਪੈਕਟਸ ਜਾਰੀ ਹੋ ਚੁੱਕਾ ਹੈ, ਮੈਂ ਉਦੋਂ ਬਾਅਦ ਇਹ ਚਾਹਾਂਗਾ ਵੀ ਇਸ ਬਾਰੇ ਦੀਪਕ ਭਾਟੀਆ ਜੀ ਸਾਡੇ ਨਾਲ ਗੱਲ ਕਰਨ। ਦੀਪਕ ਜੀ, ਜਿਹੜੇ ਪਲੱਸ ਟੂ ਤੋਂ ਬਾਅਦ ਕੋਰਸ ਨੇ, ਉਹ ਕਿਹੜੇ ਕਿਹੜੇ ਕੋਰਸ ਨੇ, ਬੜਾ ਦੇਖ ਕੇ ਦੱਸੋ ਸਾਨੂੰ। ਪਲੱਸ ਟੂ ਤੋਂ ਬਾਅਦ ਕੋਰਸ ਆਪਣੇ ਹੈਗੇ ਨੇ, ਜਿਵੇਂ ਕਿ BSC ਐਗਰੀਕਲਚਰ ਦੇ ਹੈਗੇ ਨੇ ਜੀ, BSC ਐਗਰੀਕਲਚਰ ਓਨਰਸ 4 ਸਾਲਾਂ ਦਾ ਹੈਗਾ ਜੀ, BSC ਹਾਰਟੀਕਲਚਰ ਹੈ, BSC ਕਮਿਊਨਿਟੀ ਸਾਇੰਸ ਹੈ, BTECH ਫੂਡ ਟੈਕਨੋਲੋਜੀ ਹੈ, ਉਸ ਤੋਂ ਬਾਅਦ MSC 5-year ਇੰਟਰਗ੍ਰੇਟਿਡ ਕੋਰਸਿਸ ਹੈਗੇ ਨੇ, ਜਿਨ੍ਹਾਂ 'ਚ ਅਲੱਗ ਅਲੱਗ ਸਟ੍ਰੀਮ ਹੈ, ਮਾਈਕਰੋਬਾਇਓਲੋਜੀ, ਬੋਟਨੀ, ਉਹ ਅਲੱਗ ਸਟ੍ਰੀਮਸ ਹੈਗੀਆਂ ਨੇ। ਸਾਰਿਆਂ ਦਾ ਕਾਮਨ ਐਂਟਰੈਂਸ ਟੈਸਟ ਹੈ ਜੀ, CET ਦਾ ਟੈਸਟ ਜਿਹੜਾ ਹੋਣਾ, ਠੀਕ ਹੈ ਜੀ, ਠੀਕ ਹੈ ਜੀ, ਉਹ ਹੋਏਗਾ ਟੈਸਟ ਹੈ। ਇਹਦੇ ਪ੍ਰੋਸਪੈਕਟਸ ਤੁਸੀਂ ਆਨਲਾਈਨ ਫਾਰਮ ਵੀ ਭਰ ਸਕਦੇ ਹੋ ਜਾਂ ਹਾਰਡ ਕਾਪੀ ਲੈਣਾ ਚਾਹੋ, 1 ਨੰਬਰ ਗੇਟ PAU ਦੀ ਉੱਥੋਂ ਤੁਸੀਂ ਲੈ ਸਕਦੇ ਹੋ। ਹਾਰਡ ਕਾਪੀ 1 ਨੰਬਰ ਗੇਟ ਤੋਂ ਮਿਲਣੀ PAU ਦੀ, ਜਿਹੜਾ GT ਰੋਡ ਤੇ ਹੈ। ਬਿਲਕੁਲ ਜੀ, ਉੱਥੋਂ ਮਿਲੇਗੀ, ਜਾਂ ਗੁਰਦਾਸਪੁਰ ਆਪਣਾ ਰੀਜਨ ਸਟੇਸ਼ਨ ਹੈ ਉੱਥੇ ਮਿਲ ਰਹੀ ਹੈ, ਉਸ ਤੋਂ ਬਠਿੰਡਾ ਰੀਜਨ ਸਟੇਸ਼ਨ ਉੱਥੇ ਵੀ ਮਿਲ ਰਹੀ ਹੈ। ਤੇ ਤੁਸੀਂ ਜਿਹੜਾ ਆਨਲਾਈਨ ਦੱਸਿਆ, ਆਨਲਾਈਨ ਕਿਹੜੀ ਵੈਬਸਾਈਟ, ਉਹ ਵੈਬਸਾਈਟ ਦਾ ਜ਼ਿਕਰ ਕਰਦੇ ਹੋ? PAU ਦੀ ਵੈਬਸਾਈਟ ਹੈ www.pau.edu, ਰਿਪੀਟ ਕਰਦੇ ਜੀ, ਰਿਪੀਟ ਕਰਦੇ ਮੈਂ, www.pau.edu ਜੀ। ਉੱਥੇ ਤੁਸੀਂ ਜਾਓਗੇ ਹੋਮ ਪੇਜ ਤੇ, ਬਿਲਕੁਲ ਤੁਸੀਂ ਜਦੋਂ ਸਾਈਟ ਖੋਲੋਗੇ ਸਾਹਮਣੇ ਸਕਰੋਲ ਹੋਣਾ ਸ਼ੁਰੂ ਹੋ ਗਿਆ, PAU ਐਡਮਿਸ਼ਨ 2023-24, ਉਹਨੂੰ ਤੁਸੀਂ ਕਲਿੱਕ ਕਰੋਗੇ, ਬਹੁਤ ਹੀ ਸੌਖਾ ਹੈ ਫਾਰਮ ਭਰਨਾ। ਕਲਿੱਕ ਕਰਦੇ ਹੀ ਤੁਹਾਡੇ ਨੀਚੇ ਇੰਸਟਰਕਸ਼ਨ ਆ ਜਾਣਗੀਆਂ, ਨੀਚੇ ਫਾਰਮ ਭਰਨ ਦੀ ਆਪਸ਼ਨ ਆ ਜਾਏਗੀ, ਫਾਰਮ ਭਰੋਗੇ, ਬੜਾ ਈਜ਼ੀ ਹੈ। ਤੁਸੀਂ ਨਾਮ, ਆਪਣਾ ਐਡਰੈਸ ਵਗੈਰਾ ਸਾਰਾ ਕੁਝ ਹੈ ਹੀ ਹੈ, ਜੋ ਤੁਸੀਂ ਮੰਨ ਲਓ ਪਲੱਸ ਟੂ ਮੈਡੀਕਲ ਨੋਨ ਮੈਡੀਕਲ ਕੀਤੀ ਹੈ, ਉਹ ਸਟ੍ਰੀਮਸ ਭਰਨੀਆਂ, ਸਾਰਾ ਉਹਦੇ ਵਿੱਚ, ਉਹਦੇ ਅਕੋਰਡਿੰਗ ਤੁਹਾਨੂੰ ਸੈੱਟ ਆਉਂਦਾ ਸਾਰਾ, ਉਹ ਸਾਰਾ ਵਿੱਚ ਆ ਜਾਏਗਾ।
ਇਸ ਤੋਂ ਇਲਾਵਾ ਆਨਲਾਈਨ ਜੇ ਤੁਸੀਂ ਫਾਰਮ ਭਰਦੇ ਹੋ ਮੈਂ ਉਹੀ ਉਹੀ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਸੀ ਇਸ ਵਾਰ ਜੇ ਮੰਨ ਲਓ ਅਸੀਂ ਫਿਜ਼ੀਕਲੀ ਫਾਰਮ ਭਰਦੇ ਹਾਂ ਵੱਖ ਵੱਖ ਕੋਰਸਾਂ ਦੇ ਲਈ ਦੂਜਾ ਅਸੀਂ ਆਨਲਾਈਨ ਫਾਰਮ ਭਰਦੇ ਹਾਂ ਇਹਨਾਂ ਦੇ ਵਿੱਚ ਕੋਈ ਫੀਸ ਦਾ ਅੰਤਰ ਵੀ ਹੈਗਾ ਜੀ ਉਹ ਵੀ ਦੱਸਿਓ ਮੈਨੂੰ ਹਾਂਜੀ ਇਹਨਾਂ ਦਾ ਫੀਸ ਦਾ ਕੋਈ ਅਪਰੋਕਸੀਮੇਟ 1000 ਦਾ ਹੈਗਾ ਜੀ ਫਰਕ ਹੈਗਾ ਜੀ ਠੀਕ ਹੈ ਜੀ ਮੰਨ ਲਓ ਤੁਸੀਂ ਹਾਰਡ ਕਾਪੀ ਸਾਡੇ ਕੋਲੋਂ ਪਰਚੇਜ਼ ਕਰਦੇ ਹੋ 1500 ਰੁਪਏ ਦਾ ਪ੍ਰੋਸਪੈਕਟਸ ਦਾ ਰੇਟ ਹੈ ਖਾਲੀ ਠੀਕ ਹੈ ਜੀ ਉਸ ਤੋਂ ਬਾਅਦ ਐਂਟਰ ਸਟੈਸ ਦੀ ਫੀਸ ਉਹ HDFC ਦੀ ਬ੍ਰਾਂਚ ਵਿੱਚ ਜਮ੍ਹਾਂ ਹੋਣੀ ਹੈ ਉਹਦਾ ਚਲਾਨ ਪ੍ਰੋਸਪੈਕਟਸ ਦੇ ਪਿੱਛੇ ਲੱਗਿਆ ਹੋਇਆ ਉਹ 3000 ਦਿਖਾ ਦਿਓ ਤੁਸੀਂ ਮੈਂ ਤੁਹਾਨੂੰ ਕਹੂੰਗਾ ਚਲਾਨ ਪ੍ਰੋਸਪੈਕਟ ਦੇ ਬਿਲਕੁਲ ਅਖੀਰ ਚ ਚਲਾਨ ਲੱਗਾ ਹੋਇਆ ਚਲਾਨ ਤੁਸੀਂ ਜਿਹੜਾ ਭਰਨਾ HDFC ਦੀ ਕਿਸੇ ਵੀ ਬ੍ਰਾਂਚ ਚ ਤੁਸੀਂ ਜਾ ਕੇ 3000 ਰੁਪਏ ਐਂਟਰ ਸਟੈਸ ਦੀ ਫੀਸ ਹੈ ਉਹ ਤੁਸੀਂ ਜਮ੍ਹਾਂ ਕਰਾ ਸਕਦੇ ਹੋ ਇਹ CET ਔਰ AAT ਦੋਨਾਂ ਵਾਸਤੇ ਹੈ ਜੀ MET ਵਾਸਤੇ ਵੀ ਹੈ ਜੀ ਸੇਮ ਹੈ MET ਦੇ ਅਗਰ ਤੁਸੀਂ ਮਾਸਟਰਸ ਦੇ ਵਿੱਚ ਐਡੀਸ਼ਨਲ ਸਟ੍ਰੀਮ ਤੁਸੀਂ ਪੜ੍ਹਦੇ ਹੋ 610 ਰੁਪਏ ਐਕਸਟਰਾ ਤੁਸੀਂ ਨਾਲ ਦੇਣੇ ਪੈਂਦੇ ਆ ਪਰ ਸਟ੍ਰੀਮ ਦੇ ਅਕੋਰਡਿੰਗ ਵੈਰੀ ਗੁੱਡ ਭਾਟੀ ਜੀ ਇੱਕ ਚੀਜ਼ ਦੱਸਿਓ ਇਸ ਵਾਰ ਇਹਦੀ ਜੋ ਕੀਮਤ ਸੀ ਕਿਉਂਕਿ ਬੜੇ ਹੁੰਦਾ ਸੀਗਾ ਵੀ ਕੀਮਤ ਘਟਾਉਣੀ ਚਾਹੀਦੀ ਇਸ ਵਾਰ ਕੀਮਤ ਘਟਾਈ ਗਈ ਇਸ ਵਾਰ ਬਿਲਕੁਲ ਪਿਛਲੀ ਵਾਰ 2120 ਰੁਪਏ ਦਾ ਪ੍ਰੋਸਪੈਕਟ ਸੀ ਇਸ ਵਾਰ 1500 ਰੁਪਏ ਦੀ ਹਾਰਡ ਕਾਪੀ ਹੈ ਤੇ 3000 ਰੁਪਏ ਜਿਹੜਾ ਕਿ ਐਂਟਰ ਸਟੈਸ ਦੀ ਫੀਸ ਹੈ ਟੋਟਲ 4500 ਰੁਪਇਆ ਪਿਛਲੀ ਵਾਰ ਅਪਰੋਕਸੀਮੇਟ ਕੋਈ 5000-6000 ਦੇ ਵਿੱਚ ਸੀਗਾ ਖਰਚਾ ਇਹਦਾ ਇਸ ਵਾਰ ਘੱਟ ਕੀਤਾ ਗਿਆ ਉਸ ਤੋਂ ਇਲਾਵਾ ਅਗਰ ਜੇ ਤੁਸੀਂ ਆਨਲਾਈਨ ਪੜ੍ਹਦੇ ਹੋ ਉਹਦਾ ਹੋਰ ਵੀ ਰੇਟ ਘੱਟ ਹੈ 1000 ਰੁਪਏ ਤੱਕ ਦਾ ਰੇਟ ਦਾ ਫਰਕ ਹੈ ਆਨਲਾਈਨ ਮੰਨ ਲਓ ਤੁਸੀਂ ਜੇ ਆਫਟਰ ਗ੍ਰੈਜੂਏਸ਼ਨ ਜਾਂ ਆਫਟਰ 10th ਪੜ੍ਹਦੇ ਹੋ ਤੁਹਾਡਾ 3500 ਰੁਪਇਆ ਲੱਗੇਗਾ ਜੀ ਉਹਦੇ ਵਿੱਚ ਠੀਕ ਹੈ ਜੀ ਉਹਦੇ 'ਚ ਤੁਹਾਡੀ ਪ੍ਰੋਸਪੈਕਟਸ ਦੀ ਫੀਸ ਵੀ ਆ ਜਾਏਗੀ ਔਰ ਟੈਸਟ ਦੀ ਫੀਸ ਵੀ ਆ ਜਾਏਗੀ ਜੀ ਇਸ ਤੋਂ ਇਲਾਵਾ ਜਿਵੇਂ ਹੁਣ ਆਪਾਂ BSC ਐਗਰੀਕਲਚਰ ਅਸੀਂ ਬੱਲੋਵਾਲ ਸੌਂਕੜੀ ਜਿਵੇਂ ਸ਼ੁਰੂ ਕਰ ਚੁੱਕੇ ਹਾਂ ਜੀ ਬੱਲੋਵਾਲ ਸੌਂਕੜੀ ਦਾ ਵੀ ਮੰਨ ਲਓ ਜਾਂ ਯੂਨੀਵਰਸਿਟੀ ਦਾ ਵੀ ਤੁਸੀਂ ਦੋਨਾਂ ਦਾ CET ਦਾ ਭਰਨਾ ਤੇ ਉਹਦੇ ਵਿੱਚ ਤੁਹਾਡਾ 5000 ਰੁਪਏ ਦਾ ਖਰਚਾ ਹੈਗਾ ਜੀ ਆਨਲਾਈਨ ਦੇ ਵਿੱਚ ਠੀਕ ਹੈ ਜੀ ਠੀਕ ਹੈ ਸੋ 10ਵੀਂ ਤੋਂ ਬਾਅਦ ਵੀ ਜੋ ਪ੍ਰੋਸਪੈਕਟ ਮੈਂ ਇਹ ਦੇਖ ਰਿਹਾ ਪ੍ਰੋਸਪੈਕਟ ਜੀ ਇਹ ਅਲੱਗ ਅਲੱਗ ਰੰਗ ਦੇ ਫਾਰਮ ਜੇ ਵੀ ਨੇ ਜੀ ਇਹ ਮੈਨੂੰ ਦੱਸੋ ਇਹ ਅਲੱਗ ਅਲੱਗ ਰੰਗ ਦੇ ਫਾਰਮ ਕਿਉਂ ਆ ਇੱਕੋ ਰੰਗ ਦੇ ਕਿਉਂ ਨੇ ਉਹ ਕਾਰਨ ਕੀ ਹੈ ਜੀ ਉਹ ਦੱਸਿਓ ਇਹਦਾ ਹੈਗਾ ਜੀ ਦੇਖੋ ਜੇ ਮੰਨ ਲਓ CET ਇਕੱਲਾ ਤੁਸੀਂ PAU ਕੈਂਪਸ ਦਾ ਭਰਨਾ ਹੈ ਉਹਦੇ ਲਈ ਮਤਲਬ ਪਲੱਸ 2 ਤੋਂ ਬਾਅਦ ਹਾਂ ਪਲੱਸ 2 ਤੋਂ ਬਾਅਦ ਕਾਮਨ ਐਂਟਰੈਂਸ ਟੈਸਟ ਜਿਹਨੂੰ ਕਹਿੰਦੇ CET ਦਾ ਉਹਦੇ ਲਈ ਇਹ ਗ੍ਰੀਨ ਫਾਰਮ ਭਰਨਾ ਜੀ ਅਗਰ ਤੁਸੀਂ ਨਾਲ ਮੰਨ ਲਓ ਬੱਲੋਵਾਲ ਦਾ ਬੱਲੋਵਾਲ ਸੌਂਕੜੀ ਦਾ ਹੀ ਭਰਦੇ ਹੋ ਆਫਟਰ ਪਲੱਸ 2 ਉੱਥੇ BSC ਐਗਰੀਕਲਚਰ ਹੈ ਉਹਦੇ ਲਈ ਬਲੂ ਫਾਰਮ ਪਲੱਸ ਗ੍ਰੀਨ ਫਾਰਮ ਦੋਨੇ ਭਰਨੇ ਪੈਣਗੇ ਠੀਕ ਹੈ ਜੀ ਹਾਰਡ ਕਾਪੀ ਲੈਣੀ ਹੋ ਤਾਂ ਉਸ ਤੋਂ ਇਲਾਵਾ 10ਵੀਂ ਤੋਂ ਬਾਅਦ ਜਿਹੜਾ BSC 6 ਸਾਲਾਂ ਦੀ ਹੈਗੀ ਸਾਡੀ ਉਹਦੇ ਲਈ ਤੁਸੀਂ ਇਹ ਪਿੰਕ ਫਾਰਮ ਭਰਨਾ ਜੀ ਉਹ ਤੁਹਾਨੂੰ ਪ੍ਰੋਸਪੈਕਟਸ ਦੇ ਨਾਲ ਮਿਲੇਗਾ ਮਾਸਟਰਸ ਦੇ ਲਈ ਯੈਲੋ ਕਲਰ ਦਾ ਫਾਰਮ ਹੈ ਜੀ ਮਾਸਟਰ ਦੇ ਸਾਰੇ ਪ੍ਰੋਗਰਾਮ ਜੀ ਸੋ ਇੱਕੋ ਪ੍ਰੋਸਪੈਕਟ ਦੇ ਵਿੱਚ ਚਾਰੇ ਫਾਰਮ ਮਿਲਣਗੇ ਜਿਹੜੀ ਜਿਹੜੇ ਮੰਨ ਲਓ ਕੋਈ ਗ੍ਰੈਜੂਏਸ਼ਨ ਦਾ ਅੰਡਰ ਗ੍ਰੈਜੂਏਸ਼ਨ ਵਾਲਾ ਆ ਰਿਹਾ ਉਹਨੂੰ ਜਿਹੜੇ ਹਿਸਾਬ ਨਾਲ ਮੰਗੇਗਾ ਉਹ ਫਾਰਮ ਨਾਲ ਦਿੱਤਾ ਜਾਵੇਗਾ ਜੋ MSC ਦਾ ਮੰਗਦਾ ਉਹਨੂੰ MSC ਯੈਲੋ ਮਿਲ ਜਾਏਗਾ ਜੇ ਆਫਟਰ 10th ਮੰਗਦਾ ਉਹਨੂੰ ਪਿੰਕ ਫਾਰਮ ਦਿੱਤਾ ਜਾਏਗਾ ਨਾਲ ਠੀਕ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਸੋ PAU ਦੇ 1 ਨੰਬਰ ਗੇਟ ਤੋਂ ਵੀ ਮਿਲ ਸਕਦਾ ਤੇ ਪਲੱਸ ਆਨਲਾਈਨ ਵੀ ਇਹ ਚੀਜ਼ਾਂ ਆਪਣੇ ਕੋਲ ਮਿਲ ਸਕਦੀਆਂ ਬੈਠੀਏ ਜੀ ਇੱਕ ਛੋਟੀ ਜਿਹੀ ਹੇਚਲ ਹੋਰ ਕਰੋ ਜਿਹੜੇ ਵੱਖ ਵੱਖ ਅਕਾਦਮਿਕ ਪ੍ਰੋਗਰਾਮ ਨੇ ਉਹਨਾਂ ਵਿੱਚ ਕਿੰਨੇ ਕਿੰਨੇ ਸੀਟਾਂ ਨੇ ਮਾੜਾ ਸੀਟਾਂ ਦਾ ਵੀ ਜ਼ਿਕਰ ਕਰ ਦਿਓ ਜੀ ਪਲੀਜ਼ ਸੀਟਾਂ ਦੇਖੋ ਹਰ ਪ੍ਰੋਗਰਾਮ ਦੀ ਅਲੱਗ ਅਲੱਗ ਸੀਟ ਹੈਗੀ ਨੇ ਜਿਹਨਾਂ ਕਿ CET ਦੇ ਵਿੱਚ ਆਪਾਂ ਟੋਟਲ ਅਗਰ ਮਿਲਾ ਲਈਏ ਤਾਂ 300 ਪਲੱਸ ਸੀਟਾਂ ਨੇ ਸਾਡੇ ਕੋਲ ਉਸ 'ਚ BSC ਐਗਰੀਕਲਚਰ ਦੀਆਂ ਜਿਵੇਂ ਮੰਨ ਲਓ 80 ਸੀਟ ਹੁੰਦੀਆਂ ਨੇ ਸਾਡੀਆਂ ਇਸੇ ਤਰ੍ਹਾਂ ਹੀ MSC ਜਿਹੜੀ ਆ 5-year ਇੰਟਰਗ੍ਰੇਟਿਡ ਪ੍ਰੋਗਰਾਮ ਹੈ ਹਰ ਇੱਕ ਦੀਆਂ ਅਲੱਗ ਅਲੱਗ ਤਰ੍ਹਾਂ ਦੀ ਸਟ੍ਰੀਮ ਦੇ ਵਿੱਚ ਸੀਟਾਂ ਨੇ ਟੋਟਲ ਯਾਨੀ ਕਿ ਸਾਡੇ ਕੋਲ 300 ਪਲੱਸ ਸੀਟਸ ਹੈਗੀਆਂ ਨੇ ਜਿਹੜਾ ਇਹਨਾਂ ਸਾਰਿਆਂ ਦਾ ਕੰਬਾਈਨ ਟੈਸਟ ਹੈ ਕਾਮਨ ਐਂਟਰੈਂਸ ਟੈਸਟ ਮੈਰਿਟ ਦੇ ਅਕੋਰਡਿੰਗ ਸੀਟ ਮਿਲੇਗੀ ਜੀ ਇਹਦੇ ਵਿੱਚ ਜੋ ਟੋਟਲੀ ਮੈਰਿਟ ਬੇਸ ਹੈ ਜੀ ਸਾਰਾ ਕੁਝ ਇਹਦੇ ਵਿੱਚ ਜੀ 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 ਸੋ ਜਿਹੜੀ ਆ 10th ਦੀ ਹੈ AAT ਦੀ ਹੈਗੀ ਜੀ ਉਹਦੇ ਟੋਟਲ 120 ਸੀਟਾਂ ਨੇ 60 ਗੁਰਦਾਸਪੁਰ 60 ਹੈਗੀਆਂ ਜੀ ਬਠਿੰਡਾ ਦੀਆਂ ਪਹਿਲੇ 2 ਸਾਲ ਉਹਨਾਂ ਨੂੰ ਵਿਦਿਆਰਥੀਆਂ ਨੂੰ ਗੁਰਦਾਸਪੁਰ ਜਾਂ ਬਠਿੰਡਾ ਲਗਾਉਣੇ ਪੈਂਦੇ ਉਸ ਤੋਂ ਬਾਅਦ 4 ਸਾਲ ਉਹ PAU ਕੈਂਪਸ ਦੇ ਵਿੱਚ ਪੂਰੀ ਕਰਦੇ ਨੇ ਜੀ ਆਪਣੀ ਡਿਗਰੀ ਭਾਟੀ ਜੀ ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਦੇ ਸਾਂਝੀ ਕੀਤੀ ਕਿਉਂਕਿ ਲੋੜ ਸੀਗੀ ਵੀ ਪ੍ਰੋਸਪੈਕਟ ਥੋੜ੍ਹਾ ਲੇਟ ਵੀ ਹੋ ਗਏ ਸੀਗੇ ਅਤੇ ਅਸੀਂ ਚਾਹੁੰਦੇ ਸੀ ਜਾਣਕਾਰੀ ਉਹ ਪਹੁੰਚਦੀ ਹੋਵੇ ਕਿਉਂਕਿ ਉਹ ਪਤਾ ਲੱਗ ਜਾਵੇ ਆਨਲਾਈਨ ਕਿਉਂਕਿ ਜਿਹੜੇ ਦੂਰ ਦਰੇਡੇ ਵੀ ਬੈਠੇ ਨੇ ਉਹਨਾਂ ਬੰਦਿਆਂ ਲਈ ਸਪੈਸ਼ਲ ਆਉਣਾ ਆ ਕੇ ਵੀ ਪ੍ਰੋਸਪੈਕਟ ਭਰਨਾ ਉਹ ਬੈਟਰ ਆਨਲਾਈਨ ਦੀ ਫੈਸਿਲਿਟੀ ਵੀ ਉਹਨਾਂ ਨੂੰ ਮੁਹੱਈਆ ਕਰਾਈਏ ਭਾਟੀ ਜੀ ਤੁਸੀਂ ਸਾਡੇ ਪਾਠਕਾਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਸਰ ਸੋ ਪਟਕੋ ਉਸ ਤੋਂ ਬਾਅਦ ਅਸੀਂ ਵੀਰੋ ਗੱਲ ਕਰਨੀ ਹੈ ਪੰਜਾਬ ਦੇ ਵਿੱਚ ਸੇਬਾਂ ਦੀ ਕਾਸ਼ਤ ਮੈਂ ਸ਼ੁਰੂਆਤ 'ਚ ਵੀ ਗੱਲ ਕੀਤੀ ਸੀ ਦੇਖੋ ਆਪਣੇ ਕੋਲ ਦੋਵੇਂ ਚੀਜ਼ਾਂ ਨੇ ਜੋ ਇੱਕ ਸਿਫਾਰਿਸ਼ ਕੀਤੀ ਹੈ ਸਿਫਾਰਿਸ਼ ਜਿਹੜੀ ਕਰਨੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਉਹ ਹੋਰ ਖੋਜਾਂ ਤੋਂ ਬਾਅਦ ਕਰਨੀ ਹੈ ਵੱਖ ਵੱਖ ਥਾਂ 'ਤੇ ਵੱਖ ਵੱਖ ਜੋ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹਨਾਂ ਦੇ ਵਿੱਚ ਵਿਖਦੇ ਇੱਕ ਛੋਟੀ ਜਿਹੀ ਰਿਪੋਰਟ ਉਹਦੇ ਵਿੱਚ ਠਾਕੁਰ ਜੀ ਨਾਲ ਗੱਲਬਾਤ ਕਰਦੇ ਆ
ਸਵਾਗਤ ਹੈ ਤੁਹਾਡਾ ਕਿਸਾਨ ਵੀਰੋ ਭੈਣੋ ਭਰਾਵੋ ਵਿਦਿਆਰਥੀ ਅਤੇ ਵਿਗਿਆਨੀ ਪੰਜਾਬ ਦੀ ਇਸ ਜ਼ਰਖੇਜ਼ ਧਰਤੀ ਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਤਿਅੰਤ ਸਿਫਾਰਿਸ਼ਾਂ ਕੀਤੀਆਂ ਗਈਆਂ ਖਾਸ ਕਰਕੇ ਨਵੀਆਂ ਫਸਲਾਂ ਵੱਲ ਆਉਣ ਦੇ ਲਈ ਯੂਨੀਵਰਸਿਟੀ ਵੱਲੋਂ ਕਈ ਉਪਰਾਲੇ ਕੀਤੇ ਜਾਂਦੇ ਹਨ ਇਸ ਸੰਦਰਭ 'ਚ ਅਸੀਂ ਅੱਜ ਲੜੀ ਵਿੱਚ ਗੱਲ ਕਰਾਂਗੇ ਪੰਜਾਬ ਦੇ ਵਿੱਚ ਸੇਬਾਂ ਦੀ ਕਾਸ਼ਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ 29 ਕਿਸਮਾਂ ਵੱਖ ਵੱਖ ਥਾਂ ਤੋਂ ਲਿਆਉਂਦੀਆਂ ਗਈਆਂ ਈਵਨ ਇੰਡੀਆ ਵਿੱਚੋਂ ਵੀ ਲੈਂਦੀਆਂ ਗਈਆਂ ਅਮੈਰੀਕਾ 'ਚੋਂ ਲੈਂਦੀਆਂ ਗਈਆਂ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੈਂਪਸ ਲੁਧਿਆਣਾ ਵਿਖੇ ਜੋ ਸਥਿਤ ਹੈ ਉਸ ਤੋਂ ਬਾਅਦ ਦੂਜੇ ਹੋਰ ਸਟੇਸ਼ਨਾਂ ਵਿਖੇ ਇਸ ਵਿੱਚ ਖੋਜਾਂ ਕੀਤੀਆਂ ਗਈਆਂ ਖੋਜਾਂ ਉਪਰੰਤ ਦੋ ਕਿਸਮਾਂ ਜੋ ਹੈ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਇਸ ਸੰਦਰਭ 'ਚ ਅਸੀਂ ਗੱਲ ਕਰਦੇ ਹਾਂ ਡਾਕਟਰ ਅਨਿਰੁੱਧ ਠਾਕੁਰ ਜੀ ਨਾਲ ਜੋ ਕਿ ਫਲ ਵਿਗਿਆਨ ਵਿਭਾਗ ਦੇ ਵਿੱਚ ਤੈਨਾਤ ਹਨ ਬਤੌਰ ਵਿਗਿਆਨੀ ਤੈਨਾਤ ਹਨ ਇਹ ਜੋ ਪੰਜਾਬ ਦੇ ਵਿੱਚ ਸਾਰੀਆਂ ਖੋਜਾਂ ਕੀਤੀਆਂ ਗਈਆਂ ਇਹ ਫਲ ਵਿਗਿਆਨ ਵਿਭਾਗ ਵੱਲੋਂ ਇੱਕ ਸੁੰਦਰ ਟੀਮ ਵੱਲੋਂ ਤਿਆਰ ਕੀਤੀਆਂ ਗਈਆਂ ਅਸੀਂ ਗੱਲ ਕਰਦੇ ਹਾਂ ਕਿਹੜੀਆਂ ਕਿਹੜੀਆਂ ਕੰਡੀਸ਼ਨਾਂ ਨੇ ਕਿਸ ਹਾਲਾਤਾਂ ਦੇ ਵਿੱਚ ਸੇਬ ਦੀ ਖੇਤੀ ਪੰਜਾਬ ਦੇ ਵਿੱਚ ਸੰਭਵ ਅਤੇ ਕਿਹੜੀਆਂ ਕਿਹੜੀਆਂ ਸਿਫਾਰਿਸ਼ ਕਿਸਮਾਂ ਨੇ ਖਿਆਲ ਤੁਸੀਂ ਰੱਖਿਓ ਕਿਉਂਕਿ ਮਾਰਕੀਟ ਦੇ ਵਿੱਚ ਇੱਕ ਸਿਫਾਰਿਸ਼ ਕੀਤੀਆਂ ਕਿਸਮਾਂ ਵੀ ਉਪਲਬਧ ਹਨ ਇੱਕ ਗੈਰ ਸਿਫਾਰਿਸ਼ ਵੀ ਉਪਲਬਧ ਹਨ ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿਹੜੀ ਤੁਸੀਂ ਅਪਣਾਉਣੀ ਹੈ ਕਿਹੜੀ ਨਹੀਂ ਅਪਣਾਉਣੀ ਮਿਲਦੇ ਹਾਂ ਠਾਕੁਰ ਜੀ ਨਾਲ ਕਿਸਾਨ ਵੀਰੋ ਸਤਿ ਸ਼੍ਰੀ ਅਕਾਲ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਪੰਜਾਬ ਦੇ ਸੇਬ ਦੀ ਕਾਸ਼ਤ ਬਾਰੇ ਅਤੇ ਕਿਸਾਨ ਵੀਰੋ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਕਿ ਜਿਹੜਾ ਸੇਬ ਹੈਗਾ ਇੱਕ ਠੰਡੇ ਇਲਾਕਿਆਂ ਦਾ ਫਲ ਹੈਗਾ ਅਤੇ ਸੇਬਾਂ ਦੀ ਜ਼ਿਆਦਾਤਰ ਕਿਸਮਾਂ ਨੂੰ ਸਰਦੀਆਂ ਦੇ ਵਿੱਚ ਲਗਭਗ 800 ਤੋਂ ਲੈ ਕੇ 1200 ਘੰਟੇ 7.2 ਡਿਗਰੀ ਸੈਂਟੀਗ੍ਰੇਡ ਤੋਂ ਥੱਲੇ ਚਾਹੀਦੇ ਹੁੰਦੇ ਨੇ ਜਿਹਦੇ ਕਰਕੇ ਇਹ ਆਮ ਤੌਰ 'ਤੇ ਜ਼ਿਆਦਾਤਰ ਠੰਡੇ ਇਲਾਕਿਆਂ ਦੇ ਵਿੱਚ ਹੀ ਲਾਇਆ ਜਾਂਦਾ ਅਤੇ ਭਾਰਤ ਦੇ ਸੇਬ ਜੰਮੂ ਕਸ਼ਮੀਰ ਹਿਮਾਚਲ ਉੱਤਰਾਖੰਡ ਅਤੇ ਉੱਤਰ ਪੂਰਬ ਦੇ ਸੂਬਿਆਂ ਜਿਵੇਂ ਅਰੁਣਾਚਲ ਪ੍ਰਦੇਸ਼ ਵਗੈਰਾ ਦੇ ਵਿੱਚ ਉਗਾਇਆ ਜਾਂਦਾ ਹੈ ਅਤੇ ਹਾਲਾਂਕਿ ਪੂਰੇ ਭਾਰਤ ਦੇ ਵਿੱਚ ਸੇਬ ਨੂੰ ਉਗਾਉਣ ਲਈ ਜਿਹੜਾ ਢੁੱਕਵਾਂ ਮੌਸਮ ਹੈ ਸਿਰਫ ਥੋੜ੍ਹੇ ਜਿਹੇ ਸੂਬਿਆਂ ਦੇ ਵਿੱਚ ਹੈਗਾ ਫਿਰ ਵੀ ਜੇ ਅਸੀਂ ਗੱਲ ਕਰੀਏ ਤਾਂ ਅੰਬ ਨਿੰਬੂ ਜਾਤੀ ਦੇ ਫਲ ਅਤੇ ਕੇਲਿਆਂ ਦੇ ਬਾਅਦ ਸੇਬ ਜਿਹੜਾ ਭਾਰਤ ਦਾ ਰਕਬੇ ਦੇ ਹਿਸਾਬ ਨਾਲ ਚੌਥੇ ਨੰਬਰ ਦਾ ਫਲ ਹੈਗਾ ਅਤੇ ਲਗਭਗ 300,000 ਹੈਕਟੇਅਰ ਰਕਬਾ ਸੇਬ ਦੀ ਖੇਤੀ ਹੇਠ ਭਾਰਤ ਦੇ ਵਿੱਚ ਹੈਗਾ ਅਤੇ ਜੇ ਅਸੀਂ ਪੂਰੀ ਦੁਨੀਆ ਦੇ ਵਿੱਚ ਗੱਲ ਕਰੀਏ ਤਾਂ ਚੀਨ ਦੇ ਬਾਅਦ ਜਿਹੜਾ ਭਾਰਤ ਹੈਗਾ ਇਹ ਰਕਬੇ ਦੇ ਹਿਸਾਬ ਨਾਲ ਦੂਜੇ ਨੰਬਰ ਦਾ ਦੇਸ਼ ਹੈਗਾ ਅਤੇ ਇਹਦੇ ਇਲਾਵਾ ਜੇ ਅਸੀਂ ਵੇਖੀਏ ਤਾਂ ਪੂਰੇ ਭਾਰਤ ਦੇ ਸੇਬ ਦੀ ਜਿਹੜੀ ਪੈਦਾਵਾਰ ਹੈ ਲਗਭਗ 27,00,000 ਟਨ ਹੈਗੀ ਹੈ ਜਿਹੜੀ ਕਿ ਅੱਧ ਜੁਲਾਈ ਤੋਂ ਲੈ ਕੇ ਅੱਧ ਅਕਤੂਬਰ ਤੱਕ ਸਾਨੂੰ ਫਲ ਮਿਲਦਾ ਹੈ ਮੰਡੀ ਦੇ ਵਿੱਚ ਉਹਦੇ ਇਲਾਵਾ ਲਗਭਗ 4,00,000 ਟਨ ਜਿਹੜਾ ਸੇਬ ਹੈਗਾ ਇਹ ਦੂਜੇ ਦੇਸ਼ਾਂ ਤੋਂ ਜਿਵੇਂ ਕਿ ਆਮ ਤੌਰ 'ਤੇ ਟਰਕੀ ਈਰਾਨ ਚੀਲੀ ਜਾਂ ਅਮਰੀਕਾ ਤੋਂ ਭਾਰਤ ਦੇ ਵਿੱਚ ਵੱਖ ਵੱਖ ਮਹੀਨਿਆਂ ਦੇ ਵਿੱਚ ਆਉਂਦਾ ਹੈ ਅਤੇ ਇੱਕ ਹੋਰ ਗੱਲ ਇਹ ਹੈਗੀ ਜਿਹੜਾ ਸੇਬ ਹੈ ਇਹਦੀ ਜਿਹੜੀ ਭੰਡਾਰਨ ਸ਼ਮਤਾ ਬਹੁਤ ਵਧੀਆ ਹੈ ਅਤੇ 0-1 ਡਿਗਰੀ ਸੈਂਟੀਗ੍ਰੇਡ 'ਤੇ ਆਮ ਕੋਲਡ ਸਟੋਰ ਦੇ ਵਿੱਚ ਜਿਹੜੀ ਸੇਬ ਨੂੰ ਆਪਾਂ 3-4 ਮਹੀਨਿਆਂ ਤੱਕ ਬੜੇ ਆਰਾਮ ਨਾਲ ਸਟੋਰ ਕਰ ਸਕਦੇ ਹਾਂ ਇਹਦੇ ਇਲਾਵਾ ਜਿਹੜੇ ਕੰਟਰੋਲ ਐਟਮੋਸਫੇਰਿਕ ਸਟੋਰੇਜ ਹੁੰਦੇ ਹੈ ਜਿਵੇਂ ਸੀਏ ਸਟੋਰ ਅਸੀਂ ਉਹਨੂੰ ਕਹਿੰਦੇ ਹਾਂ ਉਹਦੇ ਜਿਹੜਾ ਸੇਬ ਹੈ ਆਪਾਂ 6-11 ਮਹੀਨੇ ਤੱਕ ਬੜੇ ਆਰਾਮ ਨਾਲ ਸਟੋਰ ਕਰ ਸਕਦੇ ਹਾਂ ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਸੇਬ ਹੈ ਬਹੁਤ ਵਧੀਆ ਅਤੇ ਉੱਤਮ ਕੁਆਲਿਟੀ ਦਾ ਜਿਹੜਾ ਸੇਬ ਹੈ ਭਾਰਤ ਦੀ ਮੰਡੀਆਂ ਅਤੇ ਬਾਜ਼ਾਰ ਦੇ ਸਾਰੇ ਸਾਲ ਉਪਲਬਧ ਹੁੰਦਾ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਸੰਨ 2012 ਦੇ ਵਿੱਚ ਸੇਬਾਂ ਦੀ ਘੱਟ ਠੰਡਕ ਦੀ ਲੋੜ ਵਾਲੀ ਕਿਸਮਾਂ 'ਤੇ ਕੰਮ ਸ਼ੁਰੂ ਕੀਤਾ ਅਤੇ ਸ਼ੁਰੂ ਦੇ ਵਿੱਚ ਸਿਰਫ 2 ਕਿਸਮਾਂ ਇੱਥੇ ਟੈਸਟ ਕੀਤੀ ਗਈ ਸੀਗੀ ਲੇਕਿਨ 2014 ਤੋਂ ਲਗਭਗ 29 ਕਿਸਮਾਂ ਭਾਰਤ ਦੇ ਵੱਖ ਵੱਖ ਯੂਨੀਵਰਸਿਟੀਆਂ ਤੋਂ ਅਤੇ USA ਤੋਂ ਲਿਆਂਦੀ ਗਈ ਸੀਗੀ ਅਤੇ ਇਹ ਜਿਹੜੀ ਵਰਾਇਟੀਆਂ PAU ਅਤੇ ਹੋਰ 3 ਸਟੇਸ਼ਨਾਂ ਦੇ ਵਿੱਚ ਟੈਸਟ ਕੀਤੀ ਗਈਆਂ ਅਤੇ ਇਹਦੇ ਵਿੱਚੋਂ 6-7 ਕਿਸਮਾਂ ਨੂੰ ਜਿਹੜਾ ਵਧੀਆ ਫਲ ਆਇਆ ਸੀ ਅਤੇ ਉਹਦੇ ਵਿੱਚੋਂ ਜਿਹੜੀ ਅੰਨਾ ਅਤੇ ਡੋਰਸੈਟ ਗੋਲਡਨ ਕਿਸਮ ਹੈਗੀ ਹੈ ਇਹਨਾਂ ਨੂੰ ਸਭ ਤੋਂ ਵਧੀਆ ਫਲ ਆਇਆ ਅਤੇ ਲਗਭਗ 30-35 ਕਿਲੋ ਝਾੜ ਪ੍ਰਤੀ ਬੂਟਾ ਸਾਨੂੰ ਮਿਲੀ ਸੀਗੀ ਅਤੇ ਇਸ ਕਰਕੇ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਉਹਨਾਂ ਨੇ ਇਹ 2 ਕਿਸਮਾਂ ਨਿੰਮ ਪਹਾੜੀ ਅਤੇ ਕੇਂਦਰੀ ਪੰਜਾਬ ਦੇ ਵਿੱਚ ਘਰੇਲੂ ਬਗੀਚੀ ਜਾਂ ਛੋਟੇ ਪੱਧਰ ਦੀ ਖੇਤੀ ਲਈ ਸਿਫਾਰਿਸ਼ ਕੀਤੀ ਹੈ ਅਤੇ ਜਿਹੜੀ ਛੋਟੇ ਪੱਧਰ ਦੀ ਜਾਂ ਘਰੇਲੂ ਬਗੀਚੀ ਦੇ ਵਿੱਚ ਹੀ ਇਸ ਕਰਕੇ ਸਿਫਾਰਿਸ਼ ਕੀਤੀ ਗਈ ਹੈ ਕਿਉਂਕਿ ਜਿਹੜਾ ਇਹ 2 ਕਿਸਮਾਂ ਨੇ ਇਹਨਾਂ ਦਾ ਜਿਹੜਾ ਫਲ ਦਾ ਆਕਾਰ ਹੈ ਇਹ ਥੋੜ੍ਹਾ ਛੋਟਾ ਰਹਿੰਦਾ ਹੈ ਕਿਉਂਕਿ ਇਹਦਾ ਜਿਹੜਾ ਵਿਆਸ ਹੈ ਉਹ 55 ਤੋਂ ਲੈ ਕੇ 65 mm ਤੱਕ ਰਹਿੰਦਾ ਆਪਣੇ ਅਤੇ ਹਾਲਾਂਕਿ ਜੇ ਅਸੀਂ ਗੱਲ ਕਰੀਏ ਜਿਹੜੇ ਠੰਡੇ ਇਲਾਕਿਆਂ ਦਾ ਸੇਬ ਆਉਂਦਾ ਜਾਂ ਜੇ ਮੰਡੀ ਕਰਨ ਦੇ ਵਿੱਚ ਅਸੀਂ ਦੇਖੀਏ ਤਾਂ ਸੇਬ ਦੇ ਵਿੱਚ ਲਗਭਗ 80% ਵੱਧ ਰੰਗ ਹੋਣਾ ਚਾਹੀਦਾ ਹੈ ਅਤੇ ਉਹਦਾ ਜਿਹੜਾ ਵਿਆਸ ਹੈ ਉਹ 70-80 mm ਦੇ ਵਿਚਕਾਰ ਹੋਣਾ ਚਾਹੀਦਾ ਲੇਕਿਨ ਜਿਹੜੇ
ਕੋਸ਼ਿਸ਼ ਕੀਤੀ ਹੈਗੀ ਹੈ। ਅਤੇ ਇਹ ਜਿਹੜਾ ਹੁਣ ਤੁਸੀਂ ਇਸ ਟਾਈਮ ਫਲ ਦੇਖ ਰਹੇ ਹੋ, ਇਹ ਜਿਹੜਾ ਹੈਗਾ ਡੋਰਸੈਟ ਗੋਲਡਨ ਕਿਸਮ ਦਾ ਫਲ ਹੈ। ਇਹ ਇੱਕ ਅਗੇਤੀ ਕਿਸਮ ਹੈ ਜਿਹੜੀ ਮਈ ਦੇ ਅਖੀਰ ਤੋਂ ਲੈ ਕੇ ਜੂਨ ਦੇ ਪਹਿਲੇ ਹਫ਼ਤੇ ਤੱਕ ਤਿਆਰ ਹੁੰਦੀ ਹੈ। ਇਹਦੀ ਜਿਹੜੀ ਝਾੜ ਲਗਭਗ 30 ਕਿਲੋ ਹੈਗੀ ਹੈ। ਅਤੇ ਇਹ ਤੁਸੀਂ ਦੇਖੋਗੇ ਥੋੜ੍ਹਾ ਇਹ ਗੋਲਾਕਾਰ ਫਲ ਹੈਗਾ ਅਤੇ ਪੀਲੇ ਰੰਗ ਦਾ ਫਲ ਹੁੰਦਾ, ਗੋਲਡਨ ਪੀਲਾ ਸੁਨਹਿਰੀ ਪੀਲੇ ਰੰਗ ਦਾ ਫਲ ਹੈਗਾ। ਅਤੇ ਇਹ ਖਾਣ ਦੇ ਵਿੱਚ ਇਹਦੀ ਮਿਠਾਸ ਅਤੇ ਲਗਭਗ 13% ਮਿਠਾਸ ਹੈ ਅਤੇ 0.4% ਖਟਾਸ ਹੈਗੀ ਹੈ। ਅਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਇਹਦੀ ਖਾਣ ਵਾਲੀ ਕੁਆਲਿਟੀ ਹੈ ਬਹੁਤ ਵਧੀਆ ਹੈਗੀ ਹੈ। ਅਤੇ ਇਹਦੇ ਇਲਾਵਾ ਜਿਹੜੀ ਦੂਜੀ ਕਿਸਮ ਹੁਣ ਤੁਸੀਂ ਦੇਖ ਰਹੇ ਹੋ ਇਹ ਹੈਗੀ ਹੈ ਅੰਨਾ ਕਿਸਮ। ਜਿਹੜੀ ਅੰਨਾ ਕਿਸਮ ਹੈਗੀ ਹੈ ਇਹਦੀ ਵੀ ਝਾੜ ਲਗਭਗ 32 ਕਿਲੋ ਦੇ ਪ੍ਰਤੀ ਤਕਰੀਬਨ ਇਹਦੀ ਝਾੜ ਹੈਗੀ ਹੈ। ਅਤੇ ਉਹਦੇ ਇਲਾਵਾ ਇਹਦੀ ਜਿਹੜੀ ਮਿਠਾਸ ਹੈਗੀ ਹੈ ਉਹ ਲਗਭਗ ਉਹ ਵੀ 12.7% ਤੋਂ 13% ਤੱਕ ਰਹਿੰਦੀ ਹੈ। ਅਤੇ ਖਟਾਸ ਇਹਦੀ ਵੀ 0.3 ਤੋਂ ਲੈ ਕੇ 0.4% ਤੱਕ ਰਹਿੰਦੀ ਹੈ। ਅਤੇ ਇਹਦਾ ਜਿਹੜਾ ਸਵਾਦ ਹੈ ਵੀ ਅਸੀਂ ਕਹਿ ਸਕਦੇ ਹਾਂ ਕਾਫੀ ਵਧੀਆ ਹੈ। ਅਤੇ ਹਾਲਾਂਕਿ ਇਹਨਾਂ ਦੋਵਾਂ ਕਿਸਮਾਂ ਦਾ ਜਿਹੜਾ ਆਕਾਰ ਹੈ ਛੋਟਾ ਹੈ, ਅਤੇ ਇਸ ਕਰਕੇ ਫਿਰ ਵੀ ਇਹਨਾਂ ਦੇ ਵਿੱਚ ਜਿਹੜੀ ਖਾਣ ਦੀ ਕੁਆਲਿਟੀ ਹੈ ਬਹੁਤ ਵਧੀਆ ਹੈ। ਅਤੇ ਇਸ ਕਰਕੇ ਦੋ ਕਿਸਮਾਂ ਸਿਫਾਰਿਸ਼ ਕੀਤੀ ਗਈ ਹੈ। ਅਤੇ ਜਿਹੜੇ ਸੇਬ ਦੇ ਬੂਟੇ ਨੇ ਇਹ ਜਨਵਰੀ ਮਹੀਨੇ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਤੁਸੀਂ ਲੈ ਸਕਦੇ ਹੋ। ਅਤੇ ਇਹਦੇ ਜਿਹੜੀ ਦੋਵੇਂ ਕਿਸਮਾਂ ਹੈਗੀਆਂ, ਜੇ ਤੁਸੀਂ ਦੋਵੇਂ ਕਿਸਮਾਂ ਇਕੱਠੀ ਲਾਉਂਦੇ ਹੋ ਅਤੇ ਜਿਹੜੀ ਅੰਨਾ ਕਿਸਮ ਹੈ ਇਹਨੂੰ ਵਧੀਆ ਝਾੜ ਪੈਂਦਾ ਅਤੇ ਨਾਲ ਹੀ ਇਹਦਾ ਸਾਈਜ਼ ਵੀ ਫਲ ਦਾ ਸਹੀ ਹੁੰਦਾ। ਅਤੇ ਜੇ ਅਸੀਂ ਇੱਕ ਕਿਸਮ ਲਾਉਣਾ ਜਾਂ ਇੱਕ ਹੀ ਬੂਟਾ ਲਾਉਣਾ ਚਾਹੁੰਦੇ ਤਾਂ ਸਾਨੂੰ ਡੋਰਸੈਟ ਗੋਲਡਨ ਦਾ ਬੂਟਾ ਲਾਉਣਾ ਚਾਹੀਦਾ, ਜਿਹਨੂੰ ਕਿਸੇ ਹੋਰ ਕਿਸਮ ਦੀ ਲੋੜ ਨਹੀਂ ਹੁੰਦੀ ਪਰ ਪਰਾਗਣ ਲਈ। ਅਤੇ ਜਿਹੜੇ ਸੇਬ ਦੇ ਬੂਟੇ ਨੇ ਇਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਪੂਰੀ ਸਧਾਈ ਅਤੇ ਕਟਾਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਸੇਬ ਨੇ ਇਹ 2 ਸਾਲ ਜਾਂ ਉਸ ਤੋਂ ਪੁਰਾਣੀ ਟਾਹਣੀਆਂ 'ਤੇ ਹੀ ਲੱਗਦੇ ਨੇ, ਜਿਹੜੇ ਸਪਰਸ 'ਤੇ ਲੱਗਦੇ ਨੇ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਜਿਹੜੇ ਸਪਰਸ ਨੇ ਇਹਨਾਂ ਸਪਰਸ 'ਤੇ ਫਲ ਲੱਗਦਾ, ਜਿਹਨਾਂ ਨੂੰ ਘੁੰਗੇ ਅਸੀਂ ਕਹਿੰਦੇ ਹੈਗੇ। ਅਤੇ ਜਦੋਂ ਅਸੀਂ ਬੂਟਾ ਲਾਉਂਦੇ ਸਾਰ ਹੀ ਅਸੀਂ ਇਹਨੂੰ ਲਗਭਗ 0.75 ਸੈਂਟੀਮੀਟਰ ਇਹਨੂੰ ਕੱਟਣਾ। ਅਤੇ ਉਹਦੇ ਬਾਅਦ ਜਦੋਂ ਟਾਹਣੀ ਆਉਂਦੀ, ਅਸੀਂ ਕੋਈ ਵੀ ਟਾਹਣੀ ਲਗਭਗ 1.5 ਫੁੱਟ ਤੋਂ ਥੱਲੇ ਨਹੀਂ ਰੱਖਣੀ ਹੈ, ਜਿਹਦੇ ਕਰਕੇ ਉਹਦੇ 1.5 ਫੁੱਟ ਦੇ ਉੱਤੇ ਅਸੀਂ ਸਾਰੀ ਟਾਹਣੀਆਂ ਰੱਖਣੀ ਹੈ। ਅਤੇ ਜਿਹੜੀ ਟਾਹਣੀਆਂ ਆਉਂਦੀ ਹੈ ਅਸੀਂ ਉਹਨਾਂ ਨੂੰ 45 ਡਿਗਰੀ 'ਤੇ ਬੈਂਡ ਕਰ ਲੈਣਾ। ਜੇ ਅਸੀਂ ਬੈਂਡਿੰਗ ਕਰਦੇ ਹਾਂ ਤਾਂ ਲਾਈਟ ਅੰਦਰ ਸਹੀ ਤਰੀਕੇ ਨਾਲ ਬੂਟੇ ਜਾਂਦੀ ਹੈ ਅਤੇ ਉਹਦੇ ਵਧੀਆ ਘੁੰਗੇ ਬਣਦੇ ਹੈਗੇ ਹੈ। ਅਤੇ ਜਦੋਂ ਬੂਟਾ ਵੱਧਦਾ ਹੈਗਾ ਅਤੇ ਉਹਦੇ ਬਾਅਦ ਅਗਲੀ ਸਰਦੀਆਂ ਦੇ ਵਿੱਚ ਅਸੀਂ ਉਹਦੀ ਟੀਸੀਆਂ ਦੀ ਕਟਾਈ ਕਰਨੀ ਹੈ ਸਾਰੀ ਟਾਹਣੀਆਂ ਦੀ। ਜਿਵੇਂ ਜਿਵੇਂ ਬੂਟੇ ਦੀ ਉਮਰ ਵੱਧਦੀ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਟਾਹਣੀਆਂ ਆਉਂਦੀ ਹੈ, ਕਿਉਂਕਿ ਗਰਮ ਇਲਾਕੇ ਦੇ ਬੂਟੇ ਦੀ ਗਰੋਥ ਜ਼ਿਆਦਾ ਹੋਣ ਕਰਕੇ ਤੁਸੀਂ ਦੇਖ ਰਹੇ ਹੋ ਜਿਹੜੇ ਅੰਦਰ ਨੂੰ ਜਿਹੜੀ ਜਾਣ ਵਾਲੀ ਟਾਹਣੀਆਂ ਅਸੀਂ ਕੱਟਣੀ ਹੈ। ਅਤੇ ਉਹਦੇ ਇਲਾਵਾ ਜਦੋਂ ਅਸੀਂ ਇੱਕ ਜਿਹੜੀ ਫਲਦਾਰ ਟਾਹਣੀਆਂ ਦੀ ਜਿਹੜੀ ਟੀਸੀਆਂ ਨੇ ਉੱਥੇ ਜਿਹੜੀ ਸ਼ੁਰੂ ਵਾਲੀ ਟਾਹਣੀਆਂ ਵੀ ਅਸੀਂ ਸਿੰਗਲ ਕਰਨੀ ਹੈ ਤਾਂ ਜੋ ਉਹਦੇ ਵਿੱਚ ਵਧੀਆ ਲਾਈਟ ਜਾਏ ਅਤੇ ਵਧੀਆ ਘੁੰਗੇ ਉਹਦੇ 'ਤੇ ਬਣ ਸਕਣ। ਅਤੇ ਇਹਦੇ ਇਲਾਵਾ ਜੇ ਫਲ ਦੀ ਅਸੀਂ ਗੁਣਵੱਤਾ ਦੀ ਗੱਲ ਕਰੀਏ ਤਾਂ ਤੁਸੀਂ ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਇਹ ਕਾਫੀ ਜ਼ਿਆਦਾ ਗੁੱਛਿਆਂ 'ਚ ਫਲ ਲੱਗਦਾ ਹੈ, ਇੱਕ ਘੁੰਗੇ 'ਤੇ ਲਗਭਗ 5 ਤੋਂ 6 ਫਲ ਲੱਗਦੇ ਨੇ। ਅਤੇ ਫਲ ਦੇ ਵਧੀਆ ਵਿਆਸ ਲਈ, ਵਧੀਆ ਸਾਈਜ਼ ਲਈ ਅਤੇ ਵਧੀਆ ਰੰਗ ਕੁਆਲਿਟੀ ਲਈ ਸਾਨੂੰ ਇਹਦੀ ਥਿਨਿੰਗ ਕਰਨੀ ਬਹੁਤ ਜ਼ਰੂਰੀ ਹੈ। ਅਤੇ ਜਦੋਂ ਤੁਹਾਡਾ ਜਿਹੜਾ ਫਲ ਹੈ ਉਹ ਮਟਰ ਦੇ ਦਾਣੇ ਦੇ ਆਕਾਰ ਦਾ ਹੈਗਾ, ਜਿਹੜੇ ਮਾਰਚ ਦੇ ਮਹੀਨੇ 'ਚ ਹੁੰਦਾ, ਅੱਧ ਮਾਰਚ ਦੇ ਨੇੜੇ ਤੇੜੇ, ਉਸ ਟਾਈਮ ਅਸੀਂ ਸਿਰਫ 1 ਜਾਂ 2 ਸਭ ਤੋਂ ਵੱਡੇ ਫਲ ਹੀ ਹਰ ਸਪਰ 'ਤੇ ਰੱਖਣੇ ਹੈਗੇ ਹੈ, ਜਿਹਦੇ ਕਰਕੇ ਉਹਦਾ ਜਿਹੜਾ ਸਾਈਜ਼ ਵਧੀਆ ਬਣੂਗਾ, ਰੰਗ ਵਧੀਆ ਬਣੂਗਾ ਅਤੇ ਉਹਦੀ ਜਿਹੜੀ ਕੁਆਲਿਟੀ ਵੀ ਵਧੀਆ ਹੋਊਗੀ। ਅਤੇ ਇਸ ਤਰੀਕੇ ਨਾਲ ਜੇ ਕਾਫੀ ਗਰਮੀ ਜਦੋਂ ਪੈਂਦੀ ਹੈ ਤਾਂ ਅਸੀਂ ਜੇ ਮਈ ਦੇ ਮਹੀਨੇ ਜਾਂ ਜੂਨ ਦੇ ਪਹਿਲੇ ਜਿਹੜੇ ਪੰਦਵਾੜੇ ਦੇ ਜੇ ਅਸੀਂ ਹਰਾ ਨੈੱਟ ਵੀ ਉੱਤੇ ਪਾਉਂਦੇ ਹੈਗੇ ਹਾਂ ਤਾਂ ਵੀ ਇਹਦੀ ਜਿਹੜੀ ਹੈਗੀ ਹੈ ਗੁਣਵੱਤਾ ਵਧੀਆ ਬਣਦੀ ਹੈ। ਜਦੋਂ ਇਹ ਸੇਬਾਂ ਦੀ ਵਰਾਇਟੀਆਂ ਦੋ ਪੰਜਾਬ ਦੀ ਕਾਸ਼ਤ ਲਈ ਆਪਾਂ ਸਿਫਾਰਿਸ਼ ਕੀਤੀਆਂ
ਤੁਸੀਂ ਇਹਦੀ ਪਿਛੋਕੜ ਬਾਰੇ ਆਪਣੇ ਮੂੰਹੋਂ ਰਾਹੀਂ ਦੱਸੋ ਵੀ ਕਿਚਕ ਤੁਸੀਂ ਇਹ ਤੁਸੀਂ ਕਿਸਮਾਂ ਲਿਆਂਦੀਆਂ ਅਤੇ ਉਸ ਤੋਂ ਬਾਅਦ ਪਰਖ ਜਿਹੜੀ ਕੀਤੀ ਆ ਵੱਖ ਵੱਖ ਥਾਵਾਂ 'ਤੇ ਪਰਖ ਕੀਤੀ ਹੈ ਗੱਲ ਕਰਦੇ ਹਾਂ ਜੀ ਆਓ ਜੀ ਪਲੀਜ਼ ਇਹ ਡਾਕਟਰ ਸਾਹਿਬ 2012 ਦੇ ਵਿੱਚ ਹਾਰਟੀਕਲਚਰ ਯੂਨੀਵਰਸਿਟੀ ਸੋਲਨ ਤੋਂ ਦੋ ਕਿਸਮਾਂ ਇੱਥੇ ਲਿਆਂਦੀ ਗਈ ਸੀਗੀ ਠੀਕ ਹੈ ਜੀ ਅਤੇ ਉਹਦੇ ਬਾਅਦ 2014 ਦੇ ਵਿੱਚ ਇੱਕ ਮੁਕੰਮਲ ਤਜਰਬਾ ਇੱਥੇ ਸ਼ੁਰੂ ਕੀਤਾ ਗਿਆ ਜਿਹਦੇ 'ਚ ਅਸੀਂ 29 ਵਰਾਇਟੀਆਂ ਸੈਂਟਰਲ ਇੰਸਟੀਟਿਊਟ ਆਫ ਟੈਂਪਰੇਟ ਹਾਰਟੀਕਲਚਰ ਸੋਲਨ ਦੇ ਵੱਖ ਵੱਖ ਸਟੇਸ਼ਨ ਅਤੇ ਅਮੈਰੀਕਾ ਤੋਂ ਅਸੀਂ 8 ਵਰਾਇਟੀਆਂ ਲਿਆ ਕੇ ਕੁੱਲ ਟੋਟਲ ਇੱਥੇ 29 ਵਰਾਇਟੀਆਂ ਅਸੀਂ ਟੈਸਟ ਕੀਤੀ ਅੱਛਾ ਅਤੇ ਨਾਲ ਦੀ ਨਾਲ ਅਸੀਂ ਇਹ ਵਰਾਇਟੀਆਂ ਜਿਵੇਂ ਅਸੀਂ ਕੰਢੀ ਏਰੀਆ ਦੇ ਸਾਡਾ ਬੱਲੋਵਾਲ ਸੌਂਕੜੀ ਸਟੇਸ਼ਨ ਉੱਥੇ ਵੀ ਲਾਈ ਗੁਰਦਾਸਪੁਰ ਅਸੀਂ ਲਾਈ ਪਠਾਨਕੋਟ ਦੇ 'ਚ ਅਸੀਂ ਲਾਈ ਠੀਕ ਹੈ ਜਿਹੜਾ ਗੰਗੀਆਂ ਸਾਡਾ ਸਟੇਸ਼ਨ ਹੈਗਾ ਹੁਸ਼ਿਆਰਪੁਰ ਉੱਥੇ ਵੀ ਅਸੀਂ ਟੈਸਟ ਕੀਤੀ ਅਤੇ ਇਹਦੇ ਵਿੱਚ 6-7 ਕਿਸਮਾਂ ਨੂੰ ਫਰੂਟ ਆਇਆ ਸੀ ਅਤੇ ਉਹਦੇ ਵਿੱਚ ਬਾਅਦ ਅਸੀਂ ਜਿਹੜੀ ਦੋ ਕਿਸਮਾਂ ਸੀਗੀ ਅੰਨਾ ਅਤੇ ਡੋਰਸਟ ਗੋਲਡਨ ਇਹਦੇ ਵਿੱਚ ਵਧੀਆ ਫਲ ਆਇਆ ਜਿਵੇਂ 30-35 ਕਿਲੋ ਦੇ ਕਰੀਬ ਝਾੜ ਸੀਗੀ ਪ੍ਰਤੀ ਬੂਟਾ ਜੀ ਅਤੇ ਅਸੀਂ ਇਹਨਾਂ ਨੂੰ ਨਿੰਮ ਪਹਾੜੀ ਇਲਾਕੇ ਅਤੇ ਕੇਂਦਰੀ ਇਲਾਕਿਆਂ ਦੇ ਵਿੱਚ ਘਰੇਲੂ ਬਗੀਚੀ ਜਾਂ ਛੋਟੇ ਪੱਧਰ ਦੀ ਖੇਤੀ ਲਈ ਸਿਫਾਰਸ਼ ਕੀਤਾ ਅੱਛਾ ਠੀਕ ਆ ਡਾਕਟਰ ਸਾਹਿਬ ਬੜੀ ਖੁਸ਼ੀ ਹੈ ਗੱਲ ਕਿਉਂਕਿ ਬਾਗ 'ਚ ਦੇਖ ਰਹੇ ਹਾਂ ਬੜਾ ਸੋਹਣਾ ਵੀ ਫਲ ਲੱਗਾ ਵਾ ਹੁਣ ਉਸ ਤੋਂ ਬਾਅਦ ਅਗਲੀ ਗੱਲ ਡਾਕਟਰ ਸਾਹਿਬ ਇਹ ਆਉਂਦੀ ਹੈ ਜੀ ਜੇ ਇਸ ਪਾਸੇ ਸਾਡੇ ਕਿਸੇ ਕਿਸਾਨ ਵੀਰ ਨੇ ਨੌਜਵਾਨ ਆਪਾਂ ਕੀ ਕਿਸਾਨ ਨੇ ਉੱਦਮੀ ਕਿਸਾਨ ਨੇ ਇਸ ਪਾਸੇ ਜਾਣਾ ਕਿੱਥੋਂ ਸਿਖਲਾਈਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਅਤੇ ਕਿੱਥੋਂ ਇਸ ਬਾਰੇ ਹੋਰ ਜਾਣਕਾਰੀ ਲਈ ਜਾਸਤੀ ਉਹ ਪਲੀਜ਼ ਉਹ ਜ਼ਰੂਰ ਸਾਂਝਾ ਕਰੋ ਡਾਕਟਰ ਸਾਹਿਬ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸੇਬ ਹੈ ਕਿਉਂਕਿ ਇੱਥੇ ਜਦੋਂ ਫਲ ਪੱਕਦਾ ਉਸਨੇ ਕਾਫੀ ਜ਼ਿਆਦਾ ਗਰਮੀ ਹੋ ਜਾਂਦੀ ਹੈ ਜਿਹਦੇ ਕਰਕੇ ਰੰਗ ਸਹੀ ਨਹੀਂ ਆਉਂਦਾ ਤਕਰੀਬਨ 25-30% ਫਲ ਨੂੰ ਹੀ ਰੰਗ ਆਉਂਦਾ ਜੀ ਉਹਦੇ ਇਲਾਵਾ ਸਾਡਾ ਸਾਈਜ਼ ਵੀ ਦਰਮਿਆਨਾ ਰਹਿੰਦਾ ਜਿਹਦਾ ਜਿਹੜਾ ਅਸੀਂ ਵਿਆਸ ਕਹੀਏ 55 ਤੋਂ ਲੈ ਕੇ 65 mm ਤੱਕ ਹੁੰਦਾ ਅਤੇ ਜੇ ਅਸੀਂ ਜਿਹੜਾ ਵੱਧ ਜਿਹੜੇ ਮਾਰਕੀਟ ਦੇ ਵੱਧ ਤੋਂ ਵੱਧ ਉਸ ਸੇਬ ਨੂੰ ਮਿਲਦਾ ਹੈ ਜਿਹਦਾ ਰੰਗ 80% ਜ਼ਿਆਦਾ ਹੋਏ ਅਤੇ 70-80 mm ਦਾ ਵਿਆਸ ਹੋਏ ਅੱਛਾ ਅਤੇ ਆਪਣਾ ਸਾਈਜ਼ ਦਰਮਿਆਨਾ ਹੋਣ ਕਰਕੇ ਅਤੇ ਰੰਗ ਘੱਟ ਹੋਣ ਕਰਕੇ ਹਾਲਾਂਕਿ ਮਿਠਾਸ ਵਗੈਰਾ ਬਹੁਤ ਵਧੀਆ ਹੁੰਦੀ ਹੈ ਜੂਸ ਵੀ ਦਾ ਵਧੀਆ ਹੁੰਦਾ ਅਤੇ ਅਸੀਂ ਇਹਨੂੰ ਇਸ ਕਰਕੇ ਘਰੇਲੂ ਬਗੀਚੀ ਜਾਂ ਛੋਟੇ ਪੱਧਰ ਦੀ ਖੇਤੀ ਲਈ ਹੀ ਸਿਫਾਰਸ਼ ਕੀਤਾ ਹੈ ਅਤੇ ਇਹਦੇ ਬੂਟੇ ਨੇ ਉਹ ਜਨਵਰੀ ਦੇ ਮਹੀਨੇ ਤੁਸੀਂ ਆਪਦੀ ਘਰੇਲੂ ਬਗੀਚੀ ਜਾਂ ਛੋਟੇ ਪੱਧਰ 'ਤੇ ਲਾ ਸਕਦੇ ਹੋ ਅਤੇ ਉਹਦੀ ਜਨਵਰੀ ਦੇ ਪੀਵੀ ਤੋਂ ਲੁਧਿਆਣੇ ਤੋਂ ਬੂਟੇ ਮਿਲਦੇ ਨੇ ਅਤੇ ਜੇ ਗਾਂ ਨੂੰ ਜਿਸ ਤਰੀਕੇ ਨਾਲ ਕੁਝ ਜ਼ਿਮੀਦਾਰਾਂ ਨੇ ਥੋੜ੍ਹੇ ਵੱਡੇ ਪੱਧਰ 'ਤੇ ਵੀ ਸੇਬ ਲਾਏ ਹੋਏ ਨੇ ਅਤੇ ਉਹ ਕਹਿ ਰਹੇ ਵੀ ਉਹਨਾਂ ਨੂੰ ਵਧੀਆ ਰੇਟ ਮਿਲ ਰਿਹਾ ਅਤੇ ਜੇ ਅਸੀਂ ਗਾਂ ਨੂੰ ਦੇਖਾਂਗੇ ਵੀ ਇਹਦੀ ਕਮਰਸ਼ੀਅਲ ਵਾਇਬਿਲਿਟੀ ਬਣਦੀ ਹੈ ਵਪਾਰਿਕ ਪੱਧਰ 'ਤੇ ਸਹੀ ਹੁੰਦਾ ਅਤੇ ਯੂਨੀਵਰਸਿਟੀ ਨੂੰ ਉਸ ਤਰੀਕੇ ਨਾਲ ਵੀ ਸਿਫਾਰਸ਼ ਕਰੂਗੀ ਲੇਕਿਨ ਹਾਲ ਦੀ ਘੜੀ ਅਸੀਂ ਇਹਨੂੰ ਸਿਰਫ ਘਰੇਲੂ ਬਗੀਚੀ ਦੇ ਛੋਟੇ ਪੱਧਰ 'ਤੇ ਖੇਤੀ ਲਈ ਹੀ ਸਿਫਾਰਸ਼ ਕੀਤਾ ਵੈਰੀ ਗੁੱਡ ਡਾਕਟਰ ਸਾਹਿਬ ਬਹੁਤ ਚੰਗੀ ਗੱਲ ਹੈ ਸੋ ਜਿਹੜੀ ਅਸੀਂ ਗੱਲ ਦੀ ਸ਼ੁਰੂਆਤ ਕੀਤੀ ਸੀ ਪੰਜਾਬ ਦੀ ਜ਼ਰਖੇਜ਼ ਧਰਤੀ ਦੇ ਲਈ ਵੱਖ ਵੱਖ ਪਾਸੇ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਰ ਰਹੀ ਹੈ ਅਸੀਂ ਪਹਿਲਾਂ ਜੋ ਲੜੀ ਸ਼ੁਰੂਆਤ ਕੀਤੀ ਸੀ ਡਰੈਗਨ ਫਰੂਟ ਦੀ ਗੱਲ ਕੀਤੀ ਹੋਰ ਉਸ ਤੋਂ ਬਾਅਦ ਔਰਗੈਨਿਕ ਖੇਤੀ ਦੇ ਲਈ ਮਾਡਲ ਅਸੀਂ ਦਿਖਾਇਆ ਸੀਗਾ ਡਾਕਟਰ ਸੋਹਣ ਸਿੰਘ ਵਾਲੀਆ ਵੱਲੋਂ ਤਿਆਰ ਕੀਤਾ ਫਿਰ ਅਸੀਂ ਮਸ਼ਰੂਮ ਫਾਰਮਿੰਗ ਸੰਬੰਧੀ ਤੁਹਾਡੇ ਨਾਲ ਗੱਲ ਕੀਤੀ ਫਿਰ ਅਸੀਂ ਜੋ ਖਾਸ ਕਰ ਸੇਬਾਂ ਦੀ ਕਾਸ਼ਤ ਵੀ ਸਿਆਲ ਦੇ ਵਿੱਚ ਕਿਵੇਂ ਅਸੀਂ ਪ੍ਰੂਨਿੰਗ ਕਰਨੀ ਹੈ ਉਹਦੇ ਬਾਰੇ ਡਿਟੇਲ 'ਚ ਜਾਣਕਾਰੀ ਪ੍ਰਾਪਤ ਕੀਤੀ ਹੋ ਹੁਣ ਸੇਬਾਂ ਦੇ ਤੁਸੀਂ ਬਕਾਇਦਾ ਤੌਰ 'ਤੇ ਵੇਖ ਵੀ ਰਹੇ ਹੋ ਕਿੱਦਾਂ ਦਾ ਫਰੂਟ ਸਾਡੇ ਕੋਲ ਆ ਰਿਹਾ ਡਾਕਟਰ ਅਨਿਰੁੱਧ ਠਾਕੁਰ ਨੇ ਸਾਡੇ ਦਾ ਇਹ ਜਾਣਕਾਰੀ ਸਾਂਝੀ ਕੀਤੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਸਰ